दंडोत बंदम अनेक बार सर्व कला सर्व कला दोलनते राखौ प्रभु
ਇਹ ਲੋਕੇ ਸੁਖ ਪਾਇਆ ਹੈ। ਨਹੀਂ ਪੀਟਤ ਧਰਮ ਰਾਇਆ ਹਰ ਦਰਗਾਹ ਸੁਬਾਵੰਤ ਦਰਗਾਹ ਸੁਬਾਵੰਤ ਹੁਣ ਗਰਬ ਨਾਹੀ ਬਸੰਤ ਜਾਨੀ ਸੰਤ ਕੀ ਮਿਤਰਾਈ ਮੇਤਰਾਈ ਕਰ ਕਿਰਪਾ ਦਿਨੋ ਹਰ ਨਾਮਾ ਨਾਮਾ ਪੂਰਬ ਸੰਯੋਗ ਮਿਲਾਈ ਪੂਰਬ ਸੰਯੋਗ ਮਿਲਾਈ ਗੁਰ ਕੈ ਚਰਨ ਚਿਤ ਲਾਗਾ ਗੁਰ ਕੈ ਚਰਨ ਚਿਤ ਲਾਗਾ ਤਨ ਤਨ ਸੰਯੋਗ ਸਪਾਗਾ ਤਨ ਤਨ ਸੰਯੋਗ ਸਪਾਗਾ ਤਨ ਤਨ ਸੰਜੋਗ ਸਪਾਗਾ ਪ੍ਰਗਟ ਅਨੂਪ ਗੋਬਿੰਦ ਪ੍ਰਗਟ ਅਨੂਪ ਗੋਬਿੰਦ ਪ੍ਰਭ ਪੂਰੇ ਨਾਨਕ ਬਖਸ਼ਦ ਪ੍ਰਭ ਬਖਸ਼ਦ ਪ੍ਰਭ ਪੂਰੇ ਨਾਨਕ ਬਖਸ਼ਦ ਪ੍ਰਗਟ ਅਨੂਪ ਗੋਬਿੰਦ ਪ੍ਰਗਟ ਅਨੂਪ ਗੋਬਿੰਦ ਪ੍ਰਗਟ ਅਨੂਪ ਪ੍ਰਗਟ ਅਨੂਪ ਗੋਬਿੰਦ ਅਨੂਪ
रूप गोविंद गोविंद अनूप गोविंद गोविंद आ जग मह परवरिया जग मह परवरिया प्रगटे आरूप गोविंद नस वंजो किल विखो करता कर आया करता कर आया दहन पाया गोविंद प्रगटाया गोविंद प्रगटाया प्रगटे गोपाल गोविंद लाल आ गोविंद लालन प्रगटे अनूप गोविंद प्रगटे अनूप गो दीन दुनी दा पातशाह दीन दुनी दा पातशाह बेमोहताज राज कर आया दीन दुनी दा पातशाह बेमोहताज राज कर आया प्रगटे आनूप गोविंद करन करावन सरन परिया करन करन कर सहज कर पाया गुरप्रसाद सहज कर पाया मिटिया अंधेरा चंद चढ़िया मिटिया अंधेरा चंद चढ़िया चंद चढ़िया गुर कै
चरण चित लागा, तन तन संजोग सभागा, संत की धूर, संत की धूर लागी मेरा माथे, संत की माथे, केल वेख दुख सगले मेरे लाते, सगले मेरे लाते, साध की सच टहल कमानी, तब हुए मन शुद्ध परानी, जन का सफल दर्श डीठा, जान का सफल दर्श डिठा, डिठा नाम प्रभु का कट कट बूठा, नाम प्रभु का कट कट बूठा, मिटाने सब काल कलेश, मिटाने मिटाने सब काल कलेश, मिटाने सब काल कलेश, मिटाने सब काल कलेश, प्रगटिया सूर निस्मिटिया अंधियारा, प्रगटिया सूर निस्मिटिया अंधियारा, अज्ञान मिटिया गुर रत्न अपारा, अज्ञान अंधेरा मिट गया, गुर चानन ज्ञान चराग, गुर चानन ज्ञान चराग, ज्ञान चराग, मिटाने सब जिकाले कले से, मिटाने सब काले कले से, मिटाने सब काले, बाबा बाबा गबा नीना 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 गागा बाबा नीना नीना नीना, mama gavare dada mama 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 gaga gani ni ni dada mama gama dada dada ni dada mama dada ni dada dada ni dada mama gama gare dada mama mama gama ni dada mama gama ni dada mama gama ni dada mama gama ni dada ni sab kale kale se aa काले कलेश, जिसते उपजे तिस मैं परवेश, जिसते उपजे तिस मैं परवेश, प्रगटे अनूप गोविंद, प्रगटे अनूप गोविंद, प्रभ पूरे नानक बख्शिंद, प्रभ पूरे नानक बख्शिंद, प्रभ पूरे बख्शिंदह, प्रगट अनूप गोविंद, प्रगट अनूप गोविंद, पूरे नानक बख्शिंदह, प्रभु पूरे नानक बख्शिंदह, पूरे नानक बख्शिंदह, प्रगट अनूप गोविंद,
anup. सखी आज हमारे गृह बसंत जी, आज हमारे जी गृह बसंत Oh.
महा आनंद आज आज हमारे आज हमारे महा आनंद चिंत लथी बेटे गोविंद आज हमारा आज हमारे देख बसंत देख फूल फूल फूले त्याग त्यागे चरण कमल पागे तुम मिलो प्रभु सपागे हर चीत मन मेरे सगन वास कूले एक रखे सूख कठूले बसंत आई बसंत रुत आई बसंत रुत आई पर फूल तारंगे बसंत रुत आई रुत आई रुत आई रुत आई आज हमारे मुझे प्रेगे बसंत आज हमारे वनस्पत मौली वनस्पत मौली मौली माली चढ़िया चढ़िया बसंत बसंत एह मन मौलिया सतगुरु संग बन राय चढ़िया बसंत माहा माह मुबारखी चढ़िया सदा बसंत मुबारखी माहा सदा बसंत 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 सखी आज हमारे बसंत सखी कौन तुम पे
आज हमारे गृह बसंत गुन गाए गुन गाए गुन गाए प्रभ तुम बेअंत आज हमारे बने भाग प्रभ संगी प्रभ संगी मिल खेलन लाग होली कीनी संत से होली होली कीनी मली कीनी संत से रंग लागा अति लाल देव मन तन मौलियों आतिया नू सुके नाही छाव तूप सुके नाही छाव सगली रुती हरिया होए साध बसंत साध साध बसंत गौर मिले देव बिरख जमियो के पार जात फूल लगे लगे फल रतन पात त्रिपत अघाने हर गुण गाए त्रिपद अघाने जे हर गुण का गाए त्रिपद अघाने हर गुण का गाए जी जन नानक हर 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 ते आए जन नानक पंचमी दा दिन आओ रल के मनाई पंचमी दा दिन आओ
रल के मनाइए। पंचमी दा दिन आओ रल के मनाइए, पंचमी दा दिन आओ रल के मनाइए। प्रीतम दी याद विच मस्त हो जाइए, प्रीतम दी याद विच मस्त हो जाइए जी, प्रीतम दी याद विच मस्त हो जाइए, प्रीतम दी याद विच मस्त हो जाइए। हाँ मस्त हो जाइए, पंचमी दा दिन आओ रल के मनाइए, पंचमी दा दिन आओ रल के मनाइए। प्रीतम दी याद विच मस्त हो जाइए, प्रीतम दी याद विच मस्त हो मस्त हो जाइए। पंचमी दा दिन आओ रल के मनाइए, पंचमी दा दिन आओ रल के। पंचमी दा दिन
ਫੜ ਕੇ ਅੱਠੋਂ ਤੇਰੀ ਆਖੀਆਂ ਜਵਾਨ ਨੂੰ ਆਇਆ ਹਾਂ ਮੈਂ ਜਗ ਤੋਂ ਦੁਖੜੇ ਹਟਾਉਣ ਨੂੰ ਆਇਆ ਹਾਂ ਮੈਂ ਜਗ ਤੋਂ ਦੁਖੜੇ ਹਟਾਉਣ ਨੂੰ ਨਾਮ ਜਪੋ ਸਾਗਰੋਂ ਪਾਰ ਹੋ ਜਾਈਏ ਨਾਮ ਜਪੋ ਸਾਗਰੋਂ ਪਾਰ ਪੰਚਮੀ ਦਾ ਦਿਨ ਆਓ ਚੱਲ ਕੇ ਮਨਾਈਏ ਪੰਚਮੀ ਦਾ ਦਿਨ ਆਓ ਚੱਲ ਕੇ ਮਨਾਈਏ ਪ੍ਰੀਤਮ ਦੀ ਯਾਦ ਵਿੱਚ ਮਸਤ ਹੋ ਜਾਈਏ ਪ੍ਰੀਤਮ ਦੀ ਯਾਦ ਵਿੱਚ ਮਸਤ ਪੰਚਮੀ ਦਾ ਦਿਨ ਆਓ ਚੱਲ ਕੇ ਮਨਾਈਏ ਕੰਨੀ ਫੂਕ ਮਾਰ ਕੀਤੇ ਮਾਨ ਸਾਮੋ ਦੇਵ ਦੇ ਕੰਨੀ ਫੂਕ ਮਾਰ ਕੀਤੇ ਮਾਨ ਸਾਮੋ ਦੇਵ ਕੰਨੀ ਫੂਕ ਮਾਰ ਕੀਤੇ ਮਾਨ ਸਾਤੋਂ ਦੇਵ ਤੇ ਗਲਤ ਰਿਵਾਜ ਸੰਸਾਰ ਉਤੋਂ ਮੇਟਦੇ ਗਲਤ ਰਿਵਾਜ ਸੰਸਾਰ ਉਤੋਂ ਮੇਟਦੇ ਕਿਉਂ ਨਾ ਲੱਖ ਲੱਖ ਉਹਦੇ ਸ਼ੁਕਰ ਮਨਾਈਏ ਕਿਉਂ ਨਾ ਲੱਖ ਪੰਚਮੀ ਦਾ ਦਿਨ ਆਓ ਰਲ ਕੇ ਮਨਾਈਏ ਪੰਚਮੀ ਦਾ ਦਿਨ ਆਓ ਰਲ ਕੇ ਮਨਾਈਏ ਪ੍ਰੀਤਮ ਦੀ ਯਾਦ ਵਿੱਚ ਮਸਤ ਹੋ ਜਾਈਏ ਪ੍ਰੀਤਮ ਦੀ ਯਾਦ ਵਿੱਚ ਮਸਤ ਹੋ ਜਾਈਏ ਪ੍ਰੀਤਮ ਦੀ ਯਾਦ ਵਿੱਚ ਮਸਤ ਹੋ ਜਾਈਏ ਮਸਤ ਆਪ ਇਕਬਾਲ
ਪੁੱਛ ਕੇ ਭਜਨ ਸ਼ੇਰ ਗਿੱਦੜਾ ਤੋਂ ਹੋ ਗਏ ਪੁੱਛ ਕੇ ਭਜਨ ਸ਼ੇਰ ਗਿੱਦੜਾ ਤੋਂ ਹੋ ਗਏ ਮਾਰ ਮਾਰ ਛਾਲਾ ਅੱਗੇ ਤੋਪਾਂ ਦੇ ਖਲੋ ਗਏ ਮਾਰ ਮਾਰ ਛਾਲਾ ਅੱਗੇ ਤੋਪਾਂ ਦੇ ਖਲੋ ਗਏ ਕਿਹਾ ਮਾਤ ਭੂਮੀ ਤੋਂ ਅਪਵਾਰ ਜਾਈਏ ਗੱਡੇ ਉੱਤੇ ਚੜ ਤੁਰੇ ਆਪ ਪਰਦੇਸ ਨੂੰ ਸ੍ਰੀ ਭੈਣੀ ਸਾਹਿਬ ਪ੍ਰਗਟਾਈ ਸੋਹਣਿਆਂ ਦੇ ਸੋਹਣੇ ਸੁਲਤਾਨ ਗੁਰੂ ਰਾਮ ਸਿੰਘ ਰੱਬੀ ਜੋਤ ਸ੍ਰੀ ਭੈਣੀ ਸਾਹਿਬ ਪ੍ਰਗਟਾਈ ਮਾਤਾ ਸਦਾਕਾਲ ਜੱਸਾ ਸਿੰਘ ਜੀ ਦੇ ਘਰ ਅੱਜ ਸ਼ਾਂ ਦੀ ਮੂਰਤੀ ਤਰਾ ਤੇ ਚੱਲ ਆਈ ਆ ਮਾਤਾ ਸਦਾ
चल आई सोनिया दे सोने सोनिया दे सोने सुनता ने गुरु राम से रबी जोत श्री भैनी सब प्रगटाई सोनिया दे सोने बसंती साड़ी फुली ना समाई पंचमी प्यारी भी नया निशान आज कोई जी पहन के बसंती चोला फुली ना समाई सोनिया दे सोने सोनिया दे सोने सोने सुल्तान गुरु राम सिंह रति जोत श्री भैनी सब प्रगटाई सोनिया दे सोने माता माता सदा धन धन तू माता देवकी धन धन तू माता देवकी जग जग रमैया कमला पति माता सदा कार पिता जसा सिंह जी कर पंचमी प्यारी दी न्यारी शान अज हुई पंचमी पहन के बसंती चोला फुली ना समाये प्रगटे गोपाल लाल सतगुरु राम सिंह आज सारे जग नू बधाइए बधाइए प्रगटे गोपाल रूम रूम कोट ब्रह्मांड को निवास जास रूम रूम कोट ब्रह्मांड को निवास जास मानसी अवतार तार मानसी अवतार तार दर्शी दर्श दिखाए प्रगटे गोपाल लाल सतगुरु राम सिंह आज सारे जग नू बधाए प्रगटे गोपाल लाल प्रगटे गोपाल लाल गोपाल लाल सतगुरु राम जी मंगल हो देव सभा हर खे सुन घूमे
और मने घर के नर नारी मंगल हो करा कर्म मंगल हो करा कर्म उतरियो अवतारन को अवतारी उतरियो अवतारन को अवतारी प्रगटे गोपाल लाल सतगुरु राम सिंह आज सारे जगे नु बधाई बधाई हे सोनिया दे सोने जी सोनिया दे सोने सुल्तान गुरु राम सिंह रवि ज्योत श्री भैनी सब जगतारी हे सोनिया दे सोने सोनिया दे सोने सुल्तान गुरु राम सिंह रवि ज्योत श्री भैनी सब जगतारी हे माता सदा कार पिता जसा सिंह जी चल आइए पंचमी प्यारी दी न्यारी शादी आज कोई पहन के बसंती साड़ी भुली ना समाई प्रगटे गोपाल लाल सतगुरु राम सिंह आज सारे जागे बधाइए बधाइए आज सारे जग बधाइए बधाइए आज सारे जागे बधाइए बधाइए सोनिया दे सोने सोनिया दे सोने सोनिया दे सोने सुल्तान गुरु राम सिंह रवि ज्योत श्री भैनी सब प्रगटाइए सोनिया दे सोने सुल्तान सुल्तान गुरु राम सिंह रबी ज्योत श्री पैनी साहिब प्रगटाई सुनिया दे सुने परम सत्कारयोग साध संग जी सारी साध संग कृपा करके इसे तरह ही बैठे रहे हुण सेवक संत रशपाल सिंह जी आप जी सामने ਖਾਤਿਬ ਹੋਣਗੇ ਕੁਛ ਸਮੇਂ ਵਾਸਤੇ ਸਾਰੇ ਇਸੇ ਤਰ੍ਹਾਂ ਕਿਰਪਾ ਕਰਕੇ ਬੈਠੇ ਪਰਮ ਸਤਿਕਾਰਯੋਗ ਸਾਧ ਸੰਗਤ ਜੀ ਬਿਆਨ ਪਾਤਸ਼ਾਹ ਗਰੀਬ ਨਿਵਾਜ ਸ੍ਰੀ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ ਨੂੰ ਯਾਦ ਕਰੀਏ ਅਤੇ ਗੱਜ ਕੇ ਆਖੀਏ ਧੰਨ ਸ੍ਰੀ ਸਤਿਗੁਰੂ ਜਗਜੀਤ ਸਿੰਘ ਅੱਜ ਅਸੀਂ ਦਿਨ ਬਸੰਤ ਪੰਚਮੀ ਦਾ ਮਨਾ ਰਹੇ ਹਾਂ ਤੁਸੀਂ ਸੋਚੋ ਕਿ ਧੰਨ ਸਤਿਗੁਰੂ ਜਗਜੀਤ ਸਿੰਘ ਜੀ ਕਹਾਇਆ ਕਿ ਉਹਨਾਂ ਨੇ ਸਾਨੂੰ ਦਿੜਾਇਆ ਸਤਿਗੁਰੂ ਰਾਮ ਸਿੰਘ ਜੀ ਬਾਰੇ ਸੱਚ ਪਾਤਸ਼ਾਹ ਜੀ ਦੇ ਉਪਦੇਸ਼ 'ਚ ਜਦੋਂ ਵੀ ਬਸੰਤ ਪੰਚਮੀ ਨੂੰ ਕੋਈ ਉਪਦੇਸ਼ ਦੇਣਾ ਸੱਚ ਪਾਤਸ਼ਾਹ ਜੀ ਨੇ ਸੰਤ ਨਿਧਾਨ ਸਿੰਘ ਧਿਆਨ ਸਿੰਘ ਕਾਦਰਾਬਾਦੀ ਦਾ ਲਿਖਿਆ ਦੋਹਰਾ ਪੜ੍ਹਦੇ ਹੁੰਦੇ ਸੀ ਰਾਮ ਕਹਿਤ ਚਿਤ ਥਿਤ ਹੋਏ ਸਿੰਘ ਕਹਿਤ ਪਹਿਹਾਨ ਤਾਤੇ ਬਿਤ ਨਿਤ ਮੰਤ ਜਪ ਸਤਿਗੁਰੂ ਰਾਮ ਸਿੰਘ ਭਗਵਾਨ ਹੁਣ ਸਾਰੇ ਗੱਜ ਕੇ ਆਖੋ ਧੰਨ ਸ੍ਰੀ ਸਤਿਗੁਰੂ ਰਾਮ ਸਿੰਘ ਜੀ
ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੇ ਅਵਤਾਰ ਧਾਰਿਆ ਕਲਯੁੱਗ ਦੇ ਵਿੱਚ ਸਤਿਯੁਗ ਲਾਉਣ ਵਾਸਤੇ। ਜਿਹੜੇ ਭਵਿੱਖਵਾਕ ਸਨ ਗੁਰੂ ਗੋਬਿੰਦ ਸਿੰਘ ਜੀ ਦੇ ਉਹ ਪੂਰੇ ਕਰਨ ਵਾਸਤੇ। ਬਚਪਨ ਵਿੱਚ ਹੀ ਉਹਨਾਂ ਨੇ ਇਸ ਤਰ੍ਹਾਂ ਦੀਆਂ ਬੱਚਿਆਂ ਦੇ ਨਾਲ ਸਾਥੀਆਂ ਦੇ ਨਾਲ ਖੇਡਦਿਆਂ ਇਸ ਤਰ੍ਹਾਂ ਦੇ ਕੌਤਕ ਕਰਨੇ ਸਭ ਹੈਰਾਨ ਰਹਿ ਜਾਂਦੇ ਸੀ। ਬਾਕੀ ਕਥਾ ਤਾਂ ਤੁਸੀਂ ਬਹੁਤ ਵਾਰੀ ਸੁਣੀਆਂ ਨੇ, ਤੁਹਾਨੂੰ ਪਤਾ ਵੀ ਹੈ। ਮੈਂ ਸੰਖੇਪ 'ਚ ਹੀ ਦੱਸਾਂਗਾ ਥੋੜ੍ਹਾ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਜਦੋਂ ਫੌਜ ਵਿੱਚ ਗਏ ਨੇ ਉੱਥੇ ਵੀ ਉਹਨਾਂ ਨੇ ਆਪਣਾ ਭਗਤੀ ਸਰੂਪ ਵਾਲਾ ਹੀ ਸਾਰਾ ਕੁਛ ਕੀਤਾ। ਇੱਥੋਂ ਤੱਕ ਕਿ ਸਤਿਗੁਰੂ ਰਾਮ ਸਿੰਘ ਜੀ ਦੀ ਜਿਹੜੀ ਪਲਟਨ ਹੁੰਦੀ ਸੀ ਉਸਨੂੰ ਭਗਤਾਂ ਵਾਲੀ ਫੌਜ ਕਿਹਾ ਜਾਂਦਾ ਸੀ। ਜਦੋਂ ਸਤਿਗੁਰੂ ਰਾਮ ਸਿੰਘ ਜੀ ਨੇ ਦੇਖਿਆ ਕਿ ਸਿੱਖਾਂ ਦੇ ਵਿੱਚ ਬੜੀਆਂ ਹੀ ਕੁਰੀਤੀਆਂ ਆ ਚੁੱਕੀਆਂ ਨੇ ਤੇ ਇਹ ਹੁਣ ਖਤਮ ਹੋਣ ਕੰਢੇ ਪਹੁੰਚ ਗਿਆ, ਉਸ ਵਕਤ ਸਤਿਗੁਰੂ ਰਾਮ ਸਿੰਘ ਜੀ ਨੇ ਆਪਣੀ ਬੰਦੂਕ ਸੁੱਟ ਕੇ ਤੇ ਭੈਣੀ ਸਾਹਿਬ ਆ ਕੇ ਤਪੱਸਿਆ ਕੀਤੀ। 12 ਸਾਲ ਤਪੱਸਿਆ ਕਰਕੇ ਫਿਰ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੇ ਖਾਲਸੇ ਦੀ ਪੁਨਰ ਸਿਰਜਣਾ ਕੀਤੀ, ਸੰਤ ਖਾਲਸਾ ਤਿਆਰ ਕੀਤਾ। ਸੱਚ ਪਾਤਸ਼ਾਹ ਜੀ ਨੇ ਐਸੀ ਕਿਰਪਾ ਕੀਤੀ, ਐਸੇ ਸਿੱਖ ਬਣਾਏ ਕਿ ਉਹਨਾਂ ਦੇ ਅੰਦਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਜੋ ਵੀ ਹੈ ਸੀ ਵਿਅਸਨ ਸਨ ਸਾਰੇ ਹੀ ਖਤਮ ਕਰ ਦਿੱਤੇ। ਕੰਨ ਵਿੱਚ ਮੰਤਰ ਦਿੰਦੇ ਸਨ ਤੇ ਸਿੱਧੀ ਰੱਬ ਨਾਲ ਗੱਲ ਹੋ ਜਾਂਦੀ ਸੀ। ਅੱਜ ਕੱਲ੍ਹ ਵੀ ਬੜੇ ਲੋਕ ਤਰੀਕੇ ਦੱਸਦੇ ਨੇ, ਤੁਸੀਂ ਇਸ ਤਰ੍ਹਾਂ ਬੈਠੋ, ਮੈਡੀਟੇਸ਼ਨ ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਕੁੰਡਲਨੀ ਜਾਗਰਿਤ ਕਰੋ, ਪਰ ਸਤਿਗੁਰੂ ਰਾਮ ਸਿੰਘ ਜੀ ਨੇ ਜਿਹੜਾ ਸਾਨੂੰ ਨਾਮ ਦਿੱਤਾ ਹੈ ਗੁਰੂ ਨਾਨਕ ਵਾਲਾ, ਉਹਦੇ ਨਾਲ ਕੋਈ ਕੁੰਡਲਨੀ ਜਾਗਰਿਤ ਕਰਨ ਦੀ ਲੋੜ ਹੀ ਨਹੀਂ ਪੈਂਦੀ, ਸਿੱਧੀ ਰੱਬ ਨਾਲ ਗੱਲ ਹੋ ਜਾਂਦੀ। ਸਿੱਖੀ ਦਾ ਪ੍ਰਚਾਰ ਕੀਤਾ ਸਤਿਗੁਰੂ ਰਾਮ ਸਿੰਘ ਜੀ ਨੇ, ਸਦਾ ਵਰਤ ਲੰਗਰ ਸ਼ੁਰੂ ਕੀਤਾ ਭੈਣੀ ਸਾਹਿਬ। ਅੱਜ ਸ਼ਾਇਦ ਕੋਈ ਵੀ ਸਾਡੇ ਪ੍ਰਚਾਰਕ ਜਥੇਦਾਰ ਇਹ ਗੱਲ ਸ਼ਾਇਦ ਉਹਨਾਂ ਨੂੰ ਪਤਾ ਵੀ ਨਾ ਹੋਵੇ ਜਾਂ ਪ੍ਰਚਲਿਤ ਵੀ ਨਹੀਂ ਹੈਗੀ। ਇਹ ਸਦਾ ਵਰਤ ਲੰਗਰ ਸਤਿਗੁਰੂ ਰਾਮ ਸਿੰਘ ਜੀ ਨੇ ਮਾਤਾ ਸਦਾ ਕੌਰ ਦੇ ਨਾਂ 'ਤੇ ਰੱਖਿਆ। ਉਸ ਸਦਾਵਰਤ ਲੰਗਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਸਚਪਾਈ ਦੇ ਉਪਦੇਸ਼ 'ਚ ਅਸੀਂ ਕਈ ਵਾਰੀ ਸੁਣਿਆ ਵੀ ਜਦੋਂ ਕਾਲ ਪਿਆ ਸੀ 56 ਦਾ ਅਤੇ 3-3, 4-4 ਹਜ਼ਾਰ ਲੋਕਾਂ ਦੀਆਂ ਲਾਈਨਾਂ ਲੱਗ ਜਾਂਦੀਆਂ ਸੀ ਲੰਗਰ ਛਕਣ ਵਾਸਤੇ। ਇਹ ਸਾਰੀ ਕਿਰਪਾ ਸਤਿਗੁਰੂ ਰਾਮ ਸਿੰਘ ਜੀ ਦੀ ਸੀ। ਸਤਿਗੁਰੂ ਰਾਮ ਸਿੰਘ ਜੀ ਦੇ ਸਿੱਖ ਇਸ ਤਰ੍ਹਾਂ ਦੇ ਸਨ ਜਿਵੇਂ ਸ਼ਹੀਦ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ, ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਸਤਿਗੁਰੂ ਰਾਮ ਸਿੰਘ ਜੀ ਨੇ ਉਹਨਾਂ ਦੇ ਅੰਦਰ ਸਪਿਰਿਟ ਹੀ ਐਸੀ ਭਰ ਦਿੱਤੀ ਸੀ, ਉਹਨਾਂ ਨੂੰ ਮੌਤ ਤੋਂ ਡਰ ਹੀ ਨਹੀਂ ਸੀ ਲੱਗਦਾ। ਸਚਪਾਈ ਦੇ ਉਪਦੇਸ਼ 'ਚ ਅਸੀਂ ਕਈ ਵਾਰੀ ਸੁਣਿਆ ਹੈ ਇੱਕ ਸਵਾਮੀ ਤਖ਼ਤ ਸਿੰਘ ਨਹੀਂ ਹੁੰਦੇ ਸਨ। ਸਚਪਾਈ ਹੁਕਮ ਕਰਦੇ ਨੇ ਵੀ ਉਹਨਾਂ ਨੇ ਕਲਕੱਤੇ ਰਹੇ ਅਤੇ ਉੱਥੇ ਸਿੱਖ ਵੀ ਸਜਾਏ, ਉਹਦਾ ਨਾਮ ਹੀ ਦੱਸਦੇ ਨੇ, ਇੱਕ ਦਾ ਨਾਮ ਬਿਹਾਰੀ ਸਿੰਘ ਸੀ। ਉਹ ਜਦੋਂ ਫੜੇ ਜਾਂਦੇ ਨੇ ਤੇ ਫਿਰ ਸੁਪਰਡੈਂਟ ਪੁਲਿਸ ਆਉਂਦਾ ਹੈ, ਉਹ ਕਹਿੰਦਾ ਵੀ ਤੂੰ ਭੱਜ ਜਾਂਦਾ ਹੈ, ਕਹਿੰਦਾ ਨਹੀਂ ਮੈਨੂੰ ਤਾਂ ਨਹੀਂ ਪਤਾ। ਜਦੋਂ ਰੰਗ 'ਚ ਆਏ ਤੇ ਹੱਥਕੜੀਆਂ ਬੇੜੀਆਂ ਲਾ ਕੇ ਚੁੱਪ ਕਰਕੇ ਚਲੇ ਗਏ। ਸਤਿਗੁਰੂ ਰਾਮ ਸਿੰਘ ਜੀ ਨੂੰ ਰੰਗੂਨ ਪਤਾ ਲੱਗਿਆ ਵੀ ਇਸ ਤਰ੍ਹਾਂ ਕੀਤਾ ਹੈ ਤੇ ਉਹਨੂੰ ਹੁਕਮ ਕੀਤਾ ਤਖ਼ਤ ਸਿੰਘ ਇਸ ਤਰ੍ਹਾਂ ਨਹੀਂ ਕਰਨਾ। ਫਿਰ ਉਹ ਜਾ ਕੇ ਜੇਲ੍ਹ 'ਚ ਕੈਦ ਕੱਟੀ, ਪੱਥਰ ਕੁੱਟੇ 1.5 ਸਾਲ। ਇਹ ਬੜੀ ਵੱਡੀ ਗੱਲ ਹੈ ਕਿ ਇੰਨੀ ਤਾਕਤ ਹੋਣੀ, ਇਸ ਤਰ੍ਹਾਂ ਦੀ ਕਰਾਮਾਤ ਹੋਣੀ ਉਹਦੇ 'ਚ। ਫਿਰ ਉਹਨੂੰ ਸੰਭਾਲਣਾ,
ਉਹ ਉਸ ਤੋਂ ਵੀ ਵੱਡੀ ਗੱਲ। ਸੱਚ ਪਾਤਸ਼ਾਹੀ ਨੂੰ ਜਦੋਂ ਅੰਗਰੇਜ਼ ਗੌਰਮੈਂਟ ਨੇ ਦੇਖਿਆ ਕਿ ਇਹਨਾਂ ਦੀ ਤਾਕਤ ਬੜੀ ਵੱਧਦੀ ਜਾ ਰਹੀ, ਉਸ ਟਾਈਮ ਇਸ ਤਰ੍ਹਾਂ ਦਾ ਸਮਾਂ ਸੀ, ਜਿਹੜੇ ਲੋਕ ਸਨ ਪੰਜਾਬ ਦੇ ਰਈਸ ਸਨ, ਜਿਹੜੇ ਅੰਗਰੇਜ਼ਾਂ ਦੇ ਨਾਲ ਉਹਨਾਂ ਵੱਲੋਂ ਥਾਪੇ ਹੋਏ ਸਨ, ਜਗੀਰਾਂ ਮਿਲੀਆਂ ਹੋਈਆਂ ਸਨ, ਉਹਨਾਂ ਦੇ ਮਨਾਂ 'ਚ ਇਸ ਤਰ੍ਹਾਂ ਦੀਆਂ ਗੱਲਾਂ ਆ ਗਈਆਂ ਕਿ ਹੁਣ ਅੰਗਰੇਜ਼ਾਂ ਦਾ ਰਾਜ ਨਹੀਂ ਰਹੇਗਾ, ਹੁਣ ਸਤਿਗੁਰੂ ਰਾਮ ਸਿੰਘ ਜੀ ਦਾ ਰਾਜ ਆ ਜਾਣਾ ਅਤੇ ਅਸੀਂ ਪਹਿਲਾਂ ਹੀ ਇਹਨਾਂ ਨਾਲ ਬਣਾ ਲਈ। ਇਸ ਤਰ੍ਹਾਂ ਦੇ ਵੀ ਬੜੇ ਸਰਦਾਰ ਮੰਗਲ ਸਿੰਘ, ਉਹ ਇਸ ਤਰ੍ਹਾਂ ਹੀ ਆਏ ਸੀ, ਉਹ ਸ਼ਾਇਦ ਰਾਜੇ ਪਟਿਆਲੇ ਵਾਲੇ ਦੇ ਵੀ ਰਿਸ਼ਤੇਦਾਰ ਹੋਣ। ਇਸੇ ਤਰ੍ਹਾਂ ਹੀ ਜਦੋਂ ਸਤਿਗੁਰੂ ਰਾਮ ਸਿੰਘ ਜੀ ਨੂੰ ਲਿਆਂਦਾ ਗਿਆ ਇਲਾਹਾਬਾਦ ਵਿੱਚ, ਉਹ ਉਸਦੇ ਮਨ 'ਚ ਆਈ ਗੱਲ ਜਾਂ ਸੂਬਾ ਜਵਾਹਰ ਸਿੰਘ ਉਹਨਾਂ ਨੂੰ ਕਿਹਾ ਉਹਨਾਂ ਨੇ ਵੀ ਆਹ ਹੀ ਸਾਨੂੰ ਫਲ ਮਿਲਿਆ, ਇੰਨੀ ਦੇਰ ਤੋਂ ਇਹਨਾਂ ਦੇ ਚਰਨਾਂ 'ਚ ਲੱਗੇ ਹਾਂ ਅਤੇ ਆਹ ਹੀ ਹੋਣਾ ਸੀ, ਤਾਂ ਫਿਰ ਫਾਇਦਾ ਕੀ। ਫਿਰ ਉੱਥੇ ਸਤਿਗੁਰੂ ਰਾਮ ਸਿੰਘ ਜੀ ਵਚਨ ਕਰਦੇ ਨੇ ਨਾਮ ਦਾ, ਬਾਣੀ ਦਾ ਅਤੇ ਸਿੱਧ ਦਾ। ਫਿਰ ਉੱਥੋਂ ਬਾਕੀ ਸਾਰਿਆਂ ਨੂੰ, ਕਿਸੇ ਨੂੰ ਅਦਨ ਮੌਲਬੀਨ ਸਤਿਗੁਰੂ ਰਾਮ ਸਿੰਘ ਜੀ ਨੂੰ ਅਤੇ ਸੰਤ ਨਾਨੂ ਸਿੰਘ ਜੀ ਨੂੰ ਰੰਗੂਨ ਇਸ ਤਰ੍ਹਾਂ ਭੇਜ ਦਿੱਤਾ ਗਿਆ, ਸਰਦਾਰ ਮੰਗਲ ਸਿੰਘ ਨੂੰ ਵਾਪਸ ਭੇਜਤਾ ਸੀ। ਇਸੇ ਤਰ੍ਹਾਂ ਹੀ ਸਤਿਗੁਰੂ ਰਾਮ ਸਿੰਘ ਜੀ ਅੰਮ੍ਰਿਤਸਰ ਇਲਾਕੇ ਜਾਂਦੇ ਨੇ, ਉੱਥੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਸਰਦਾਰ ਸ਼ਾਮ ਸਿੰਘ ਸਰਿਆਲੀ ਵਾਲੇ ਆਉਂਦੇ ਨੇ, ਉਹਨਾਂ ਨੇ ਆ ਕੇ ਨਾਮ ਲਿਆ। ਸਤਿਗੁਰੂ ਰਾਮ ਸਿੰਘ ਜੀ ਨੇ ਉਹਨਾਂ ਨੂੰ ਕਿਰਤ ਕਰਨ ਦਾ, ਨਾਮ ਜਪਣ ਦਾ ਉਪਦੇਸ਼ ਦਿੱਤਾ, ਘਰੇ ਚਲੇ ਗਏ। ਘਰੇ ਜਾ ਕੇ ਵੇਖਿਆ ਉਹਨਾਂ ਨੇ ਵੀ ਮੈਨੂੰ ਤੇ ਉਹਨਾਂ ਨੇ ਹੁਕਮ ਕੀਤਾ ਵੀ ਨਾਮ ਜਪਣਾ ਹੈ, ਵੰਡ ਛਕਣਾ ਹੈ, ਕਿਸੇ ਦੀ ਕੋਈ ਚੀਜ਼ ਨਹੀਂ ਲੈਣੀ, ਵਿਆਜ ਨਹੀਂ ਲੈਣਾ, ਅਤੇ ਮੈਂ ਤੇ ਲੋਕਾਂ ਨੂੰ ਪੈਸੇ ਦੇਣਾ ਵਾ, ਵਿਆਜ ਲੈਣਾ ਵਾ ਉਹਨਾਂ ਤੋਂ, ਅਤੇ ਮੇਰੇ ਕੋਲ ਇੰਨਾ ਧਨ ਪਦਾਰਥ ਹੈ। ਸੱਚ ਪਾਤਸ਼ਾਹ ਜੀ ਦੇ ਉਦੇਸ਼ 'ਚ ਆਉਂਦਾ ਉਸ ਵਕਤ ਉਹ 7 ਲੱਖ ਦੀ ਸਾਮੀ ਸਨ। ਐਸੀ ਕਿਰਪਾ ਹੋਈ, ਉਹਨਾਂ ਨੇ ਘਰੇ ਲੰਗਰ ਲਾ ਦਿੱਤਾ, ਜਿਹੜਾ ਮਰਜ਼ੀ ਆ ਕੇ ਛਕੇ, ਵੰਡ ਕੇ ਛਕਣ ਦਾ ਹੁਕਮ ਹੈ, ਹੁਣ ਵੰਡ ਕੇ ਛਕਾਂ। ਜਿਹੜੇ ਵੀ ਲੋਕਾਂ ਤੋਂ ਪੈਸੇ ਲੈਣੇ ਸੀ, ਸਾਰੀਆਂ ਵਹੀਆਂ ਆਪਣੇ ਨੌਕਰ ਨੂੰ ਕਿਹਾ, ਗੰਢ ਬੰਨ ਲੈ ਚਾਦਰ 'ਚ ਅਤੇ ਖੂਹ ਦੇ ਵਿੱਚ ਸੁੱਟ ਦੇ। ਇਸ ਤਰ੍ਹਾਂ ਲੰਘਦਾ ਗਿਆ ਸਮਾਂ। ਉਹਨਾਂ ਦੇ ਸਪੁੱਤਰ ਸਨ ਸੰਤ ਜੀਵਨ ਸਿੰਘ ਹੁਣੀ, ਸੰਤ ਮੀਆਂ ਸਿੰਘ ਹੁਣੀ। ਸਤਿਗੁਰੂ ਰਾਮ ਸਿੰਘ ਜੀ ਆਏ ਇੱਕ ਵਾਰ ਅਤੇ ਉਹਨਾਂ ਨੇ ਅਰਜ਼ ਕੀਤੀ ਵੀ ਇਹਨੂੰ ਭਜਨ ਦਿਓ ਜੀਵਨ ਸਿੰਘ ਨੂੰ, ਜੀਵਣੇ ਨੂੰ। ਉਹ ਘਰੋਂ ਭੱਜ ਗਏ, ਜਾ ਕੇ ਲੱਭ ਕੇ ਲਿਆਂਦਾ, ਲੱਭ ਕੇ ਲਿਆਂਦਾ, ਸਚਪਾਈ ਦੇ ਚਰਨਾਂ 'ਚ ਆਏ। ਸਚਪਾਈ ਨੇ ਭਜਨ ਦੱਸ ਕੇ ਉਹਨੂੰ ਕਿਹਾ, ਜੀਵਣਿਆ ਤੈਨੂੰ ਖੁਦਾਈ ਦੇ ਦਿੱਤੀ ਹੈ, ਇਹਨੂੰ ਹੁਣ ਸਾਂਭ ਕੇ ਰੱਖੀ। ਐਸਾ ਵਚਨ ਹੋਇਆ ਸੱਚੇ ਪਾਤਸ਼ਾਹ ਜੀ ਦਾ। ਉਹਨਾਂ ਨੇ ਫਿਰ ਭਗਤੀ ਕੀਤੀ, ਉੱਥੇ ਜਾ ਕੇ ਭਗਤੀ ਕੀਤੀ ਜਿੱਥੇ ਛਿੰਝਾਂ ਲੱਗਦੀਆਂ ਸਨ, ਲੋਕ ਗੀਤ ਚੱਲਦੇ ਸਨ, ਰੌਲਾ ਪੈਂਦਾ ਸੀ, ਉੱਥੇ ਜਾ ਕੇ ਭਜਨ ਕਰਨਾ ਵੀ ਮੇਰੀ ਫਿਰਦੀ 'ਚ ਕਿਤੇ ਫਰਕ ਤਾਂ ਨਹੀਂ ਪੈਂਦਾ ਇਹਨਾਂ ਦਾ ਸੁਣ ਕੇ। ਐਸੇ ਭਜਨੀਕ ਸਾਧੂ ਹੋ ਗਏ। ਜਿਹੜਾ ਸੱਚ ਪਾਤਸ਼ਾਹ ਜੀ ਵਚਨ ਕੀਤਾ ਸੀ ਤੈਨੂੰ ਖੁਦਾਈ ਦਿੱਤੀ, ਉਹ ਵੀ ਖੁਦਾਈ ਵਾਲਾ ਵਚਨ ਵੀ ਪੂਰਾ ਕੀਤਾ। ਲਾਗੇ ਉਹਨਾਂ ਦੇ ਪਿੰਡ ਸੀ ਇੱਕ ਪੱਟੀ, ਉੱਥੇ ਮੇਲਾ ਲੱਗਦਾ ਸੀ ਮੁਸਲਮਾਨਾਂ ਦਾ, ਮੇਲੇ ਚਲੇ ਗਏ। ਮੇਲੇ ਜਾ ਕੇ ਕਹਿੰਦੇ, ਲੁਕਾਓ ਲੁਕਾਈ ਨੂੰ ਕਹਿੰਦੇ, ਮੇਰੀ ਗੱਲ ਸੁਣੋ, ਤੁਸੀਂ ਖੁਦਾ ਵੇਖਿਆ ਜੇ ਕਦੇ, ਆ ਗਿਆ ਜੇ ਖੁਦਾ, ਕਰ ਲਓ ਜਿਹਨੇ ਦਰਸ਼ਨ ਕਰਨੇ। ਬੜੇ ਸਾਰੇ ਹੈਰਾਨ ਹੋਏ ਵੀ ਇਹ ਆਪਣੇ ਆਪ ਨੂੰ ਖੁਦਾ ਕਹਿ ਰਿਹਾ ਹੈ, ਮੁਸਲਮਾਨਾਂ ਦੇ ਵਿੱਚ ਤੇ ਕੋਈ ਵੀ ਖੁਦਾ ਆਪਣੇ ਆਪ ਨੂੰ ਨਹੀਂ ਕਹਿ ਸਕਦਾ। ਉਹਨਾਂ ਦੇ ਜਿਹੜੇ ਪੀਰ ਜੀ ਸੀਗੇ ਉਹਨਾਂ ਨੇ ਸੋਚਿਆ ਵੀ ਇਹ ਤੇ ਬਹੁਤ ਗਲਤ ਗੱਲ ਕਹਿਤੀ। ਉਹ ਕਹਿੰਦਾ ਵੀ ਖੁਦਾ ਦਾ ਪਿਓ ਵੀ ਮੈਂ ਤੁਹਾਨੂੰ ਕਹਾਉਣਾ ਵਾ, ਆਹ ਵੇਖੋ ਮੈਂ ਬੈਠਾ ਵਾਂ ਖੁਦਾ ਦਾ ਪਿਓ। ਸੰਤਾਂ ਨੂੰ ਹੋਰ ਮੌਕਾ ਮਿਲ ਗਿਆ, ਕਹਿੰਦਾ ਬਹੁਤ ਵਧੀਆ ਗੱਲ ਇਹਨਾਂ ਨੇ ਆਖੀ ਹੈ, ਤੁਸੀਂ ਖੁਦਾ ਦਾ ਨਾਂ ਸੁਣਿਆ ਹੈ, ਕਦੇ ਖੁਦਾ ਦੇ ਪਿਓ ਦਾ ਨਾਂ ਵੀ ਸੁਣਿਆ ਜੀ, ਆਹ ਮੈਂ ਵਿਖਾਉਂਦਾ ਵਾਂ,
ਆ ਬੈਠਾ ਜੇ ਖੁਦਾ ਦਾ ਪਿਓ ਸੱਚ ਪਾਤਸ਼ਾਹੀ ਦੀ ਕਿਰਪਾ ਸੀ, ਹੌਸਲਾ ਸੀ, ਡਰ ਨਹੀਂ ਸੀ ਹੈਗਾ ਉਹਨਾਂ ਦੇ ਮਨ ਚ। ਇੱਕ ਬੰਦੇ ਨੂੰ ਕਹਿੰਦੇ ਜਾ ਮਾਸ ਲਿਆ ਬਾਜ਼ਾਰੋਂ ਗਾਂ ਦਾ ਤੇ ਸੂਰ ਦਾ, ਉਹ ਮਾਸ ਲੈ ਆਇਆ, ਕਹਿੰਦਾ ਲਾ ਦੇ ਇਹਨੂੰ ਥਾਲੀ ਚ, ਕਹਿੰਦਾ ਵੇਖੋ ਲੋਕੋ ਹੁਣ ਖੁਦਾ ਤੇ ਖੁਦਾ ਦਾ ਪਿਓ ਗਾਂ ਦਾ ਤੇ ਸੂਰ ਦਾ ਮਾਸ ਰਲਿਆ ਖਾਣਗੇ। ਉਹ ਭੱਜੇ ਪੀਰ ਜੀ ਪਛਾਣ, ਇਹ ਤੇ ਗਲਤ ਕੰਮ ਹੋ ਗਿਆ। ਉਹਨਾਂ ਦੇ ਜਿਹੜੇ ਚੇਲੇ ਸੀਗੇ ਉਹਨਾਂ ਨੇ ਡਾਂਗਾਂ ਕੱਢ ਲਈਆਂ, ਮਾਰਨ ਲੱਗੇ ਸੰਤ ਜੀਵਨ ਸਿੰਘ ਹੋਣਾ ਨੂੰ। ਜਿਹੜਾ ਉੱਥੋਂ ਦਾ ਪ੍ਰਬੰਧਕ ਸੀ ਨਾ, ਉਹ ਕਹਿੰਦਾ ਰੁਕ ਜਾਓ, ਕਹਿੰਦਾ ਉਹ ਕਿਹੜਾ ਆਉਂਦਾ ਅੱਗੇ, ਮੈਂ ਇਹਦੇ ਵੱਲ ਖੜਾ। ਕਹਿੰਦਾ ਇਹ ਵਾਕਿਆ ਹੀ ਸੱਚਾ ਖਿਦਾ, ਤੁਸੀਂ ਸਾਰੇ ਝੂਠੇ। ਇਹ ਕਹਿ ਕੇ ਸੰਤਾਂ ਨੂੰ ਕਹਿੰਦਾ ਸੰਚੀ ਤੁਸੀਂ ਜਾਓ। ਸੰਤ ਫਿਰ ਉੱਥੋਂ ਆ ਗਏ। ਸਮਾਂ ਲੰਘਦਾ ਗਿਆ, ਇਹਨਾਂ ਦਾ ਰਿਸ਼ਤਾ ਹੋਇਆ ਸੀ ਜੀਵਨ ਸਿੰਘ ਹੋਣਾ ਦਾ। ਤੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਲੜਕੀ ਜਿਹੜੀ ਉਹ ਥੋੜੀ ਸਾਂਵਲੇ ਰੰਗ ਦੀ ਹੈ, ਤੇ ਇਹਨਾਂ ਨੇ ਜਵਾਬ ਦੇ ਦਿੱਤਾ ਵੀ ਅਸੀਂ ਵੀ ਰਿਸ਼ਤਾ ਲੈਣਾ। ਉਹ ਲੜਕੀ ਵਾਲਿਆਂ ਨੂੰ ਕਿਸੇ ਨੇ ਕਿਹਾ ਵੀ ਤੁਸੀਂ ਨਾ ਇਹ ਜਿਹੜੇ ਕੂਕੇ ਨੇ ਉਹਨਾਂ ਦੇ ਗੁਰੂ ਨੂੰ ਮੰਨਦੇ ਨੇ, ਤੁਸੀਂ ਉਹਨਾਂ ਕੋਲ ਜਾ ਕੇ ਅਰਜ ਕਰੋ ਤੇ ਉਹਨਾਂ ਦੀ ਗੱਲ ਨਹੀਂ ਮੋੜਨਗੇ। ਸਤਿਗੁਰੂ ਰਾਮ ਸਿੰਘ ਜੀ ਨੇ ਇਹਨਾਂ ਨੂੰ ਸੱਦ ਲਿਆ ਭੈਣੀ ਸਾਹਿਬ, ਉੱਥੇ ਹੁਕਮ ਕੀਤਾ ਵੀ ਤੁਸੀਂ ਆ ਰਿਸ਼ਤਾ ਕਰੋ। ਉੱਥੇ ਫਿਰ ਥੋੜ੍ਹਾ ਜਿਹਾ ਇਹਨਾਂ ਦੇ ਮਨ 'ਚ ਆਈ ਕਿ ਸਰਪੰਚ ਤਾਂ ਕੋਈ ਨਹੀਂ ਗੱਲ, ਤੁਸੀਂ ਕਰ ਲਓ ਕਾਲੀ ਤੇ ਕੋਈ ਨਹੀਂ ਗੱਲ, ਕਿਤੇ ਸੋਹਣੀ ਵੀ ਜਿੱਦਾਂ। ਸਵੇਰੇ ਪਰਮਜੀਤ ਭੈਣ ਜੀ ਨੇ ਤੁਹਾਨੂੰ ਦੱਸਿਆ ਸੀ ਨਾ ਕਿ ਸਤਿਗੁਰੂ ਰਾਮ ਸਿੰਘ ਜੀ ਅਤੇ ਸਤਿਗੁਰੂ ਜਗਜੀਤ ਸਿੰਘ ਜੀ ਇੱਕੋ ਹੀ ਸਨ। ਗੱਜ ਕੇ ਆਖੋ ਧੰਨ ਸਤਿਗੁਰੂ ਜਗਜੀਤ ਸਿੰਘ। ਉਹ ਵਚਨ ਸਤਿਗੁਰੂ ਜਗਜੀਤ ਸਿੰਘ ਜੀ ਨੇ ਆਪਣੀ ਧੀ ਬੀਬਾ ਸਾਹਿਬ ਕੌਰ ਨੂੰ ਸੰਤ ਜਗਤਾਰ ਸਿੰਘ ਨਾਲ ਵਿਆਹ ਕੇ ਉਹ ਵਚਨ ਪੂਰਾ ਕੀਤਾ। ਇਹ ਸੰਤ ਜਗਤਾਰ ਸਿੰਘ ਹੋਣੀ ਸੰਤ ਜੀਵਨ ਸਿੰਘ ਹੋਣਾਂ ਦੇ ਪੜਪੋਤੇ ਨੇ। ਸੱਚ ਪਾਤਸ਼ਾਹੀ ਦੇ ਉਪਦੇਸ਼ ਤੁਸੀਂ ਸੁਣਿਆ ਹੋਏਗਾ ਕਈ ਵਾਰੀ ਕਿ ਸਭ ਤੋਂ ਅਖੀਰ ਦੇ ਵਿੱਚ ਮੀਆਂ ਸਿੰਘ ਸਰਿਆੜੀ ਵਾਲੇ ਹੀ ਦਰਸ਼ਨ ਕਰਕੇ ਆਏ ਨੇ ਸਤਿਗੁਰੂ ਰਾਮ ਸਿੰਘ, ਜਿਹੜਾ ਡੰਡਾ ਰੱਖ ਕੇ ਅਤੇ ਪਾਰ ਜਾ ਕੇ ਕਰਕੇ। ਸੋ ਸਤਿਗੁਰੂ ਰਾਮ ਸਿੰਘ ਜੀ ਦੇ ਪਰਉਪਕਾਰ 'ਤੇ ਅਸੀਂ ਗਿਣ ਹੀ ਨਹੀਂ ਸਕਦੇ। ਸੰਤ ਜਮੀਤ ਸਿੰਘ ਕਾਨੇ ਕਾਸ਼ੇ ਦੇ ਹੁੰਦੇ ਸਨ, ਉਹਨਾਂ 'ਤੇ ਵੀ ਸਤਿਗੁਰੂ ਰਾਮ ਸਿੰਘ ਜੀ ਨੇ ਬੜੀ ਕਿਰਪਾ ਕੀਤੀ। ਸਾਡੇ 'ਚ ਇਹ ਪਰੰਪਰਾ ਹੀ ਨਹੀਂ ਹੈਗੀ ਧਰਨੇ ਵਾਲੀ, ਪਰ ਕਿਤੇ ਉਹਨਾਂ ਨੂੰ ਇਸ ਤਰ੍ਹਾਂ ਦੀ ਸਮਝ ਲੱਗ ਗਈ ਵੀ ਸਤਿਗੁਰੂ ਰਾਮ ਸਿੰਘ ਜੀ ਦੀ ਇਸ ਤਰ੍ਹਾਂ ਦੀ ਰਜਾ ਹੈ ਵੀ ਇਹਨਾਂ ਦਾ ਵਿਰੋਧ ਕਰਨਾ। 12 ਸਾਲ ਉਹਨਾਂ ਨੇ ਥਾਣੇ ਦੇ ਸਾਹਮਣੇ ਵਿਰੋਧ ਕੀਤਾ ਸਿਰਫ ਆਪਣੇ ਸਤਿਗੁਰੂ ਰਾਮ ਸਿੰਘ ਜੀ ਦੀ ਖੁਸ਼ੀ ਵਾਸਤੇ, ਤੇ 12 ਸਾਲਾਂ ਬਾਅਦ ਚੜ੍ਹਾਈ ਕਰ ਗਏ। ਉਸ ਤੋਂ ਬਾਅਦ 12 ਸਾਲ ਉਹਨਾਂ ਦਾ ਇੱਕ ਚੇਲਾ ਹੁੰਦਾ ਸੀ ਮੰਗਲ ਸਿੰਘ, 12 ਸਾਲ ਫਿਰ ਉਹਨੇ ਉਹੀ ਗੱਲ ਨੂੰ ਨਿਭਾਇਆ, ਉਹੀ ਧਰਨਾ। ਅੱਜ ਅਸੀਂ ਸੱਚ ਪਾਤਸ਼ਾਹੀ ਦਾ ਦਿਨ ਮਨਾ ਰਹੇ ਹਾਂ। ਇਹ ਦਿਨ ਮਨਾਉਣ ਦਾ ਅਸੀਂ ਕੀਰਤਨ ਸੁਣ ਲਿਆ ਚਲੇ ਗਏ, ਇਹਦੇ ਨਾਲ ਨਹੀਂ ਗੱਲ ਹੋਣੀ। ਅਸੀਂ ਉਹਨਾਂ ਦੇ ਵਚਨ ਮੰਨੀਏ, ਉਹਨਾਂ ਨੇ ਜਿਹੜੀ ਸਾਨੂੰ ਮਰਿਆਦਾ ਦਿੱਤੀ ਹੈ ਸਤਿਯੁਗੀ ਮਰਿਆਦਾ, ਇਹਦੇ ਅਸੀਂ ਧਾਰਨੀ ਹੋਈਏ, ਅਸੀਂ ਉਹਨਾਂ ਦੇ ਹੁਕਮ ਮੰਨੀਏ। ਸਤਿਗੁਰੂ ਰਾਮ ਸਿੰਘ ਜੀ ਨੇ ਉੱਥੋਂ ਆਪਣੇ ਹੁਕਮਨਾਮਾ 'ਚ ਲਿਖ ਕੇ ਭੇਜਿਆ, ਅੱਖਰ ਪੜ੍ਹਾਉਣੇ ਹੋਸ਼ ਆਉਂਦੀ ਦੇ ਨਾਲ ਬੱਚੇ ਬੱਚੀਆਂ ਨੂੰ ਗੁਰਮੁਖੀ ਵੱਲ ਬਹੁਤ ਹੀ ਜ਼ਿਆਦਾ ਧਿਆਨ ਦੇਣ ਵਾਸਤੇ ਸੱਚ ਪਾਤਸ਼ਾਹ ਜੀ ਨੇ ਹੁਕਮ ਕੀਤਾ। ਸਤਿਗੁਰੂ ਜਗਜੀਤ ਸਿੰਘ ਜੀ ਬੜੀ ਕਿਰਪਾ ਕਰਦੇ ਰਹੇ ਨੇ, ਇੱਥੇ ਥਾਈਲੈਂਡ ਦੇ ਵਿੱਚ ਵੀ ਅਣਜਾਣ ਜੀ ਨੂੰ ਹੋਰ ਵੀ ਪਤਾ ਨਹੀਂ ਕਿੰਨਾ ਕਿੰਨਾ ਲਿਆ ਕੇ ਇੱਥੇ ਬੱਚਿਆਂ ਨੂੰ ਪੰਜਾਬੀ ਸਿਖਾਉਣੀ, ਫਿਰ ਸਕੂਲ ਦੇ ਵਿੱਚ ਵੀ ਪੰਜਾਬੀ ਸਿਖਾਈ ਜਾਂਦੀ ਸੀ।
ਤੁਹਾਨੂੰ ਗੁਰਦੁਆਰੇ ਵੀ ਮੈਂ ਕਿਹਾ ਸੀ ਕਿ ਸਭ ਤੋਂ ਪਹਿਲਾਂ ਸਭ ਤੋਂ ਵੱਧ ਤੁਹਾਨੂੰ ਧਿਆਨ ਦੇਣਾ ਚਾਹੀਦਾ ਗੁਰਮੁਖੀ ਵਾਲੇ ਪਾਸੇ। ਘੱਟੋ ਘੱਟ ਜਦੋਂ ਸਾਡੇ ਬੱਚੇ ਛੋਟੇ ਹੁੰਦੇ ਨੇ ਅਸੀਂ ਉਹਨਾਂ ਨਾਲ ਪੰਜਾਬੀ ਬੋਲਾਂਗੇ ਤੇ ਉਹਨਾਂ ਨੂੰ ਪੰਜਾਬੀ ਆਉਣੀ ਸ਼ੁਰੂ ਹੋ ਜਾਏਗੀ। ਸੰਤ ਹਰਪਾਲ ਸਿੰਘ ਜੀ ਨੇ, ਇਹਨਾਂ ਦਾ ਬੇਟਾ ਹੈ, ਉਹ ਸਾਰੀਆਂ ਹੀ ਗੱਲਾਂ ਪੰਜਾਬੀ ਚ ਕਰਦਾ। ਘਰ ਵਾਲੇ ਸਾਰੇ ਉਹਨਾਂ ਨੂੰ ਸਿਆਮੀ ਚ ਵੀ ਸਿਖਾ ਸਕਦੇ ਨੇ, ਔਖਾ ਨਹੀਂ, ਪਰ ਉਹਨਾਂ ਨੂੰ ਪਤਾ ਵੀ ਸਿਆਮੀ ਤੇ ਉਹ ਆ ਹੀ ਜਾਣੀ, ਇਹਨੇ ਸਕੂਲੇ ਜਾਣਾ ਹੈ, ਅੰਗਰੇਜ਼ੀ ਵੀ ਆ ਜਾਣੀ। ਜੇ ਅਸੀਂ ਬੱਚਿਆਂ ਨੂੰ ਸ਼ੁਰੂ ਤੋਂ ਹੀ ਪੰਜਾਬੀ ਵਾਲੇ ਪਾਸੇ ਲਾਵਾਂਗੇ ਤੇ ਪੰਜਾਬੀ ਜਦੋਂ ਉਹਨਾਂ ਨੂੰ ਬੋਲਣੀ ਆਏਗੀ, ਸੁਣਨੀ ਆਏਗੀ, ਤੇ ਉਹ ਜਦੋਂ ਪ੍ਰਚਾਰ ਸੁਣਨਗੇ, ਕੋਈ ਗੱਲ ਸੁਣਨਗੇ, ਉਹਨਾਂ ਦੇ ਅੰਦਰ ਜਾਏਗੀ। ਜਿਹੜੀ ਸਾਡੀ ਮਰਿਆਦਾ ਹੈ, ਸਾਡਾ ਕਲਚਰ ਹੈ, ਉਹਨਾਂ ਦੇ ਵਿੱਚ ਪ੍ਰਫੁੱਲਤ ਹੋਏਗਾ। ਅਗਰ ਅਸੀਂ ਨਹੀਂ ਪੰਜਾਬੀ ਸਿਖਾਉਂਦੇ ਤੇ ਉਹਨਾਂ ਨੂੰ ਕਲਚਰ ਥਾਈ ਹੋਈ ਆਏਗਾ। ਥਾਈ ਮਾੜਾ ਕਲਚਰ ਨਹੀਂ ਹੈਗਾ, ਉਹ ਇੱਥੋਂ ਵਾਲਿਆਂ ਵਾਸਤੇ ਬਹੁਤ ਵਧੀਆ ਹੈ, ਪਰ ਜਿਹੜਾ ਸਾਡਾ ਕਲਚਰ ਹੈ ਉਹ ਇਹਨਾਂ ਤੋਂ ਅਲੱਗ ਹੈ। ਅਸੀਂ ਆਪਣੇ ਕਲਚਰ ਦੇ ਵਿੱਚ, ਆਪਣੀ ਮਰਿਆਦਾ ਦੇ ਵਿੱਚ ਰਹਿ ਕੇ ਦੂਸਰਿਆਂ ਦਾ ਸਤਿਕਾਰ ਸਭ ਤੋਂ ਜ਼ਿਆਦਾ ਕਰ ਸਕਦੇ। ਹੋਰ ਜ਼ਿਆਦਾ ਕੁਛ ਤਾਂ ਮੈਂ ਕੀ ਕਹਿਣਾ ਹੈ। ਸੱਚ ਭਾਈ ਬਖਸ਼ਿਸ਼ ਕਰਨ ਸਾਰਿਆਂ ਨੂੰ, ਨਾਮ ਦਾਨ ਇਸ਼ਨਾਨ ਸਤ ਸੰਤੋਖ ਬਖਸ਼ਣ, ਆਪਣੇ ਚਰਨਾਂ ਦੀ ਪ੍ਰੀਤ ਅਤੇ ਪ੍ਰਤੀਤ ਬਖਸ਼ਣ। ਇੰਨਾ ਕੁਛ ਕਹਿੰਦਾ ਹੋਇਆ ਹੀ ਮੈਂ ਕਿ ਮਾਧਾ ਜਾ ਸਕਾਂ। ਧੰਨ ਸਤਿਗੁਰੂ ਜੀ। ਸਾਰਿਆਂ ਦੇ ਕੀਰਤਨ ਸਰਵਨ ਕੀਤਾ, ਭਜਨ ਕੀਤਾ, ਸਾਰਿਆਂ ਦੇ ਬਹੁਤ ਕੁਛ ਤੁਸੀਂ ਸੁਣਿਆ ਹੈ ਉਹਨਾਂ ਕੋਲੋਂ ਜਿਹੜੇ ਬਹੁਤ ਕੀਰਤਨ ਇੰਨਾ ਵਧੀਆ, ਰਸ਼ਪਾਲ ਸਿੰਘ ਜੀ, ਸੇਵਕ ਸਾਹਿਬਾਂ ਦੇ ਸਭ ਉੱਚੀਆਂ ਪਦਵੀਆਂ ਵਾਲੇ, ਉਹਨਾਂ ਦੇ ਵਿੱਚ ਇੱਕ ਬਹੁਤ ਛੋਟੀ ਜਿਹੀ, ਜਿਸ ਤਰ੍ਹਾਂ ਉਹ ਦੱਸਦੇ ਨੇ ਕਿ ਯੂਸਫ ਦੀ ਖਰੀਦ ਹੋਣ ਲੱਗੀ ਤੇ ਬੜੇ ਸਾਰੇ ਅਮੀਰ ਖਰੀਦਣ ਗਏ। ਉਹਦੇ ਵਿੱਚ ਉਹਦਾ ਜਦੋਂ ਖਰੀਦ ਹੋਣ ਲੱਗੀ ਤੇ ਮਾਈ ਬੁੱਢੀ, ਉਹ ਵੀ ਸੂਤ ਦੀ ਅੱਟੀ ਲੈ ਕੇ ਮਾਈ ਬੁੱਢੀ, ਉਹ ਵੀ ਯੂਸਫ ਖਰੀਦਣੇ ਆਈ ਹੈ ਸੀ। ਇਸ ਤੋਂ ਨਹੀਂ ਆਉਣਾ ਮਾਈ ਯੂਸਫ, ਕਿਸੇ ਨੇ ਹੱਸ ਲਾਈ ਹੈ ਸੀ, ਗਿਣਤੀ ਇਸ ਦੀ ਦੇ ਵਿੱਚ ਗਿਣੀ ਜਾਣਾ, ਇਹ ਆ ਕੇ ਡੁੱਲ ਪਈ ਮਾਈ ਹੈ ਸੀ। ਮੈਂ ਵੀ ਇਸ ਗਿਣਤੀ 'ਚ ਆਪਣੇ ਆਪ ਨੂੰ ਗਿਣਾਉਣ ਲਈ ਆਈ ਹਾਂ, ਦਰਗਾਹ ਦੇ ਵਿੱਚ ਮੇਰੀ ਸੁਣੀ ਜਾਏਗੀ, ਸੱਚੇ ਪਾਤਸ਼ਾਹ ਮੈਨੂੰ ਕਿਰਪਾ ਕਰਨਗੇ, ਬਖਸ਼ਿਸ਼ ਕਰਨਗੇ, ਚਰਨੀ ਲਾਉਣਗੇ। ਸਭ ਮਾਈ ਭਾਈ ਗੱਜ ਕੇ ਆਖੋ ਧੰਨ ਸ੍ਰੀ ਸਤਿਗੁਰੂ ਰਾਮ ਸਿੰਘ। ਸਤਿਗੁਰੂ ਰਾਮ ਸਿੰਘ ਜੀ ਕਿਰਪਾ ਕੀਤੀ ਇੱਕ ਅਰਸ਼ੀ ਮੂਰਤੀ, ਉਹ ਕਹਿੰਦੇ ਚੜਿਆ ਸੂਰਜ ਚੜ੍ਹਦਿਓਂ ਹੋਇਆ ਅੰਬਰ ਲਾਲ, ਧਰਤੀ ਕੁੱਖੋਂ ਜਨਮਿਆ ਇਨਕਲਾਬੀ ਵਾਰ। ਉਹਨਾਂ ਨੇ ਮਾਤਾ ਕੁੱਖੋਂ ਜਨਮ ਨਹੀਂ ਲਿਆ, ਬਾਲ ਅਵਸਥਾ, ਜਵਾਨ ਅਵਸਥਾ, ਸਾਰੀਆਂ ਅਵਸਥਾਵਾਂ ਰਸ਼ਪਾਲ ਸਿੰਘ ਨਾਲ ਦੱਸੀਆਂ, ਜਿਸ ਤਰ੍ਹਾਂ ਸਾਹਿਬ ਰਾਮ ਸਿੰਘ ਸੱਚ ਪਾਤਸ਼ਾਹ ਨੇ ਕਿਰਪਾ ਕੀਤੀ। ਪਰਦੇਸ ਚਲੇ ਗਏ, ਪਰਦੇਸ ਗਏ, ਉਹਦੇ ਵਿੱਚ ਬਾਰਾਂ ਮਾਂ ਲਿਖਦਾ ਹੈ ਚੰਦਾ ਸਿੰਘ, ਉਹ ਲਿਖਦੇ ਹੈ ਬੀਬੀ ਨੰਦਾ ਸਾਡੀ ਭੈਣ, ਹੋਏ ਵਿਰਾਗਣ ਭਰਦੀ ਨੈਣ, ਪੁੱਛਦੀ ਭਾਈ ਸੱਜਣ ਸੈਣ, ਸਤਿਗੁਰ ਕਦੋਂ ਦਰਸ਼ਨ ਦੇਣ, ਮਿਲਾਂ ਗੱਲ ਧਾਇਕ। ਉਹ ਹਾਲਤ ਅੱਜ ਸਾਡੇ ਬੀਬਾ ਜੀ ਦੀ ਹੈ। ਬੀਬੀ ਨੰਦਾ ਨੂੰ ਤੇ ਸੀ ਕਿਸੇ ਦਿਨ ਨੂੰ, ਮੇਰੇ ਪਿਤਾ ਜੀ ਜਿਹੜੇ ਨੇ ਉਹ ਪਰਦੇਸ ਗਮਨ ਨੇ, ਮਿਲ ਸਕਾਂਗੀ ਮੈਂ, ਪਰ ਬੀਬਾ ਜੀ ਨੂੰ ਇੱਕ ਬੜੀ ਵੱਡੀ ਘਾਟ ਹੈ, ਉਹ ਬੜਾ ਉਸੇ ਤਰ੍ਹਾਂ ਹੀ ਰੋਂਦੇ ਨੇ ਜਦੋਂ ਰੋਂਦੇ ਨੇ, ਤੇ ਉਹ ਪਿਛਲੀਆਂ ਸਾਧਾਂ ਸੰਤਾਂ ਦੇ ਲਿਖੇ ਹੋਏ ਬਚਨ ਯਾਦ ਹੁੰਦੇ ਨੇ ਵੀ ਇਹ ਉਹ ਅੱਜ ਉਹ ਹਾਲਾਤ ਨੇ। ਸਤਿਗੁਰੂ ਸੱਚੇ ਪਾਤਸ਼ਾਹ ਸਤਿਗੁਰੂ ਜਗਜੀਤ ਸਿੰਘ ਜੀ
ਮੈਂ ਤੇ ਫਿਰ ਉਹੀ ਅੱਜ ਸਵੇਰ ਵਾਲੀ ਕਰਨ ਲੱਗੀ ਆ ਵੀ ਸਵਰੂ ਰਾਮ ਸਿੰਘ ਦਾ ਰੂਪ ਸਵਰੂ ਜਗਜੀਤ ਸਿੰਘ ਜੀ ਸਨ। ਸਵਰੂ ਰਾਮ ਸਿੰਘ ਜੀ ਜਿਸ ਦਿਨ ਪ੍ਰਦੇਸ ਗਮਨ ਕੀਤਾ ਹੈ ਉਸ ਦਿਨ ਉਸ ਟਾਈਮ ਭੈਣੀ ਸਾਹਿਬ ਇੱਕ ਬ੍ਰਹਮਾ ਸਿੰਘ ਦਾ ਨਾਂ ਦਾ ਲੜਕਾ ਕੋਈ 18-19 ਸਾਲ ਦਾ ਲੜਕਾ ਉਹ ਆਇਆ ਉਹਨੇ ਆ ਕੇ ਅਰਜ ਕੀਤੀ ਸੱਚਿਆ ਪਾਤਸ਼ਾਹ ਤੇਰੇ ਸਿੱਖਾਂ ਤੇ ਤੋਪਾਂ ਚੱਲਦੀਆਂ ਨੇ। ਸਵਰੂ ਰਾਮ ਸਿੰਘ ਜੀ ਬਾਂਹ ਕਰਕੇ ਉਹਨਾਂ ਨੂੰ ਉਹਨੂੰ ਹੁਕਮ ਕੀਤਾ ਤੂੰ ਚਲਾ ਜਾਏ ਤੂੰ ਚਲਾ ਜਾਏ ਤੂੰ। ਉਹ ਰੋਣ ਲੱਗ ਪਿਆ ਨੌਜਵਾਨ ਮੁੰਡਾ ਸੀ ਬੜਾ ਰੋਇਆ ਸੱਚਿਆ ਪਾਤਸ਼ਾਹ ਤੇਰੇ ਸਿੱਖਾਂ ਤੇ ਤੋਪਾਂ ਚੱਲਦੀਆਂ ਨੇ। ਸੱਚਪਾ ਫਿਰ ਉਹਨੂੰ ਵਚਨ ਕੀਤਾ ਮੈਂ ਤੈਨੂੰ ਕਿਹਾ ਭੈਣੀ ਸਾਹਿਬ ਛੱਡ ਕੇ ਚਲਾ ਜਾ। ਉਹ ਦੋ ਕਦਮ ਪਿਛਾਂਹ ਹੋਇਆ ਤੇ ਫਿਰ ਰੋਇਆ ਸੱਚਪਾ ਫਿਰ ਵਚਨ ਕੀਤਾ ਤੀਸਰੀ ਵਾਰ ਵਚਨ ਕੀਤਾ ਬ੍ਰਹਮਾ ਸਿੰਘ ਚਲਾ ਜਾਏ ਤੂੰ ਸੱਦਾਂ ਦਾ ਧਿਆਨ ਨਿਕਲ ਜਾ। ਉਹ ਰੋਂਦਾ ਭੈਣੀ ਸਾਹਿਬ ਛੱਡ ਕੇ ਚਲਾ ਗਿਆ। ਸਵਰੂ ਰਾਮ ਸਿੰਘ ਜੀ ਪ੍ਰਦੇਸ ਗਮਨ ਚਲੇ ਗਏ। ਉਸ ਤੋਂ ਬਾਅਦ ਸਾਰਿਆਂ ਨੂੰ ਆਪਾਂ ਨੂੰ ਪਤਾ ਹੈ ਵੀ ਨਾਮਧਾਰੀਆਂ ਨਾਲ ਕੀ ਕੁਛ ਹੋਇਆ। ਉਹ ਅਖੀਰ ਉਹ ਅਕਾਲੀ ਸਿੰਘ ਬਣ ਗਿਆ। ਵਕਤ ਲੰਘਦਾ ਗਿਆ ਸਵਰੂ ਹਰੀ ਸਿੰਘ ਜੀ ਦਾ ਲੰਘ ਗਿਆ ਸਵਰੂ ਪ੍ਰਤਾਪ ਸਿੰਘ ਜੀ ਜਦੋਂ ਦੀਏ ਦਾਵਲਾ ਕੀਤਾ ਸਵਰੂ ਜਗਜੀਤ ਸਿੰਘ ਸੱਚ ਪਾਤਸ਼ਾਹ ਗੁਰਗੱਦੀ 'ਤੇ ਵਿਰਾਜਮਾਨ ਹੋਏ। ਸਵਰੂ ਜਗਜੀਤ ਸਿੰਘ ਜੀ ਨੇ ਦਲੀਪ ਸਿੰਘ ਹਿਸਾਰ ਵਾਲੇ ਨੂੰ ਹੁਕਮ ਕੀਤਾ ਰਤੀਏ ਦੇ ਕੋਲ ਇੱਕ ਪਿੰਡ ਹੈ ਉੱਥੇ ਜਾ ਉੱਥੇ ਇੱਕ ਅਕਾਲੀਏ ਸਿੰਘ ਨੇ ਅਤੇ ਬ੍ਰਹਮਾ ਸਿੰਘ ਨਾਂ ਦਾ ਬਜ਼ੁਰਗ ਹੈ ਅਤੇ ਉਹਨੂੰ ਲੈ ਕੇ ਆਓ। ਉਸ ਟਾਈਮ ਇੰਨਾ ਗੱਡੀਆਂ ਦੇ ਸਾਧਨ ਨਹੀਂ ਸਨ। ਉਹ ਦੋ ਸਰੀਰ ਗਏ ਲੱਭਦੇ ਬਲਾਉਂਦੇ ਉੱਥੇ ਪਹੁੰਚੇ ਉਸ ਪਿੰਡ ਜਾ ਕੇ ਬ੍ਰਹਮਾ ਸਿੰਘ ਦਾ ਘਰ ਪੁੱਛਿਆ। ਉਹਨਾਂ ਦੇ ਘਰ ਜਾ ਕੇ ਬੀਬੀ ਨੂੰ ਪੁੱਛਿਆ ਵੀ ਸੰਤ ਬ੍ਰਹਮਾ ਸਿੰਘ ਜੀ ਉਹ ਬੀਬੀ ਕਹਿੰਦੀ ਜੀ ਹੈਗੇ ਨੇ ਸਾਡੇ ਬਾਪੂ ਜੀ ਪੁੱਤਰੇ ਉਹਨੂੰ ਅੰਦਰ ਲੰਮੇ ਪਏ ਨੇ। ਉਹ ਅੰਦਰ ਗਏ ਉਹ ਕੁੜੀ ਨੇ ਜਾ ਕੇ ਨਿਗਾਹ ਬੜੀ ਮੱਠੀ ਹੋ ਗਈ ਸੀ ਉਹਨਾਂ ਦੀ ਬਹੁਤ ਬਜ਼ੁਰਗ ਹੋ ਚੁੱਕੇ ਸਨ ਉਹਨਾਂ ਦੀ ਨਿਗਾਹ ਮੱਠੀ ਹੋ ਗਈ ਸੀ ਅਤੇ ਉਹ ਉਹਨੇ ਜਾ ਕੇ ਕਿਹਾ ਬਾਪੂ ਜੀ ਨਾਮਧਾਰੀ ਆਏ ਨੇ ਆਪਣੇ ਘਰ। ਉਹ ਸੰਤ ਪਹਿਲਾਂ ਹੱਸੇ ਫਿਰ ਰੋ ਪਏ। ਇਹ ਦਲੀਪ ਸਿੰਘ ਹੋਰਾਂ ਜਾ ਕੇ ਮੱਥਾ ਟੇਕਿਆ ਉਹਨਾਂ ਪੁੱਛਿਆ ਵੀ ਤੁਸੀਂ ਹੱਸਣ ਦਾ ਅਤੇ ਰੋਣ ਦਾ ਕਾਰਨ ਦੱਸੋ ਤੁਸੀਂ ਹੱਸੇ ਕਿਉਂ ਅਤੇ ਰੋਏ ਕਿਉਂ। ਕਹਿੰਦੇ ਹੱਸਿਆ ਤੇ ਤਾਂ ਵਾ ਫਿਰ ਯਾਦ ਕੀਤਾ ਉਹਨੇ ਤੇ ਰੋਇਆ ਤਾਂ ਵਾ ਵੀ ਕੱਢ ਛੱਡਿਆ ਸੀ ਉਦੋਂ ਮੈਨੂੰ। ਫਿਰ ਜਹਿਦਾਰ ਜੀ ਨੂੰ ਕਹਿੰਦੇ ਛਕ ਦਲੀਪ ਸਿੰਘ ਹੋਰਾਂ ਨੂੰ ਉਹਨਾਂ ਨੇ ਕਿਹਾ ਸੰਤਾਂ ਨੇ ਵੀ ਦੁੱਧ ਛਕੋ। ਦੁੱਧ ਛਕਾਇਆ ਉਹ ਕਹਿੰਦੇ ਸੰਤ ਜੀ ਸਾਨੂੰ ਭੈਣੀ ਸਾਹਿਬੋਂ ਉਹਨਾਂ ਪੁੱਛਿਆ ਫਿਰ ਕਿਵੇਂ ਆਇਓ। ਉਹ ਕਹਿੰਦੇ ਜੀ ਭੈਣੀ ਸਾਹਿਬੋਂ ਸਵਰੂ ਜਗਜੀਤ ਸਿੰਘ ਜੀ ਨੇ ਸਾਨੂੰ ਘੱਲਿਆ ਹੈ। ਉਹ ਫਿਰ ਬੜਾ ਰੋਏ ਕਹਿੰਦੇ ਸਵਰੂ ਜਗਜੀਤ ਸਿੰਘ ਜੀ ਨੇ ਘੱਲਿਆ ਤੁਹਾਨੂੰ ਲੈਣ ਵਾਸਤੇ। ਫਿਰ ਉਹ ਖੁਸ਼ ਹੋ ਗਏ ਮੈਨੂੰ ਲੈਣ ਵਾਸਤੇ ਘੱਲਿਆ। ਫਿਰ ਉਹਨਾਂ ਨੂੰ ਸਵਰੂ ਰਾਮ ਸਿੰਘ ਦੀ ਯਾਦ ਆਈ ਵੀ ਉਹਨਾਂ ਨੇ ਮੈਨੂੰ ਕੱਢਿਆ ਸੀ ਅਤੇ ਵਚਨ ਕੀਤਾ ਸੀ ਸੱਦਾਂ ਦਾ ਧਿਆਨ ਵੀ ਉਹ ਆਂਦੇ ਉਹ ਇਹ ਸਤਿਗੁਰੂ ਰਾਮ ਸਿੰਘ ਹੈ। ਉਹ ਜੀਪ ਸੀ ਇੱਕ ਜੀਪ ਦੇ ਵਿੱਚ ਉਹਨਾਂ ਨੂੰ ਲੈ ਕੇ ਆਏ ਭੈਣ ਸਾਹਿਬ ਲਿਆ ਕੇ ਸਤਿਗੁਰੂ ਜਗਜੀਤ ਸਿੰਘ ਜੀ ਨੂੰ ਅਰਜ ਕੀਤੀ ਸੱਚਪਾ ਲੈ ਆਏ ਹਾਂ। ਸੱਚਪਾ ਹੁਕਮ ਕੀਤਾ ਸਰੋਵਰ 'ਚ ਇਸ਼ਨਾਨ ਕਰਾਓ ਅਤੇ ਬਸਤਰ ਬਦਲਾਓ ਇਹਨਾਂ ਦੇ। ਉਹਨਾਂ ਸਰੋਵਰ ਤੋਂ ਇਸ਼ਨਾਨ ਕਰਾ ਕੇ ਬਸਤਰ ਬਦਲਵਾਏ ਨਾਮਧਾਰੀ ਬਸਤਰ ਪਹਿਨਾਏ ਉਹਨਾਂ ਨੂੰ ਸੰਤ ਬ੍ਰਹਮਾ ਸਿੰਘ ਜੀ ਨੂੰ ਬਹੁਤ ਬਿਰਧ ਅਵਸਥਾ ਸੀ ਉਹਨਾਂ ਦੀ ਚੁੱਕ ਕੇ ਹੀ ਉਹਨਾਂ ਨੂੰ ਲੈ ਕੇ ਆਏ। ਜਦੋਂ ਸਤਿਗੁਰੂ ਜੀ ਦੇ ਸਨਮੁਖ ਲੈ ਕੇ ਆਏ ਫਿਰ ਉਹ ਸਿੱਖ ਦੇ ਵਿਰਾਗ ਇਹੋ ਜਿਹਾ ਆਇਆ ਭੁੱਬਾਂ ਨਿਕਲ ਗਈਆਂ ਆਵਾਜ਼ ਦੀ ਸਮਝ ਨਹੀਂ ਸੀ ਹੁੰਦੀ। ਉਹ ਦੱਸਣ ਲੱਗ ਪਏ ਵੀ ਮੇਰੇ ਨਾਲ ਕੀ ਹੋਇਆ। ਉਹ ਦੱਸਣ ਲੱਗੇ ਤਾਂ ਸੱਚੇ ਪਾਤਸ਼ਾਹ ਜੀ ਨੇ ਹੁਕਮ ਕੀਤਾ ਜੀ ਬਸ ਬਸ ਤੁਸੀਂ ਇਹਨਾਂ ਨੂੰ ਨਾ ਪ੍ਰਸ਼ਾਦਾ ਛਕਾਓ ਕੜਾ ਪ੍ਰਸ਼ਾਦ ਛਕਾਓ ਸਤਿਗੁਰੂ ਜੀ ਉਹ ਲੈ ਗਏ ਲਿਜਾ ਕੇ ਪ੍ਰਸ਼ਾਦਾ ਪਾਣੀ ਛਕਾਇਆ। ਫਿਰ ਉਹਨਾਂ ਨੇ ਪੁੱਛਿਆ ਫਿਰ ਉਹਨਾਂ ਨੇ ਦਲੀਪ ਸਿੰਘ ਹੋਰਾਂ ਨੂੰ ਸਾਰਾ ਦੱਸਿਆ ਕਿ ਮੇਰੇ ਨਾਲ ਆਹ ਕੁਛ ਹੋਇਆ ਸੀ। ਫਿਰ ਉਹ ਭੈਣੀ ਸਾਹਿਬ ਹੀ ਦੂਸਰੇ ਦਿਨ ਚੜ੍ਹਾਈ ਕਰ ਗਏ। ਇਸ ਲਈ ਯਕੀਨੀ ਸਤਿਗੁਰੂ ਜਗਜੀਤ ਸਿੰਘ ਸਤਿਗੁਰੂ ਰਾਮ ਸਿੰਘ ਜੀ ਸਨ ਬਖਸ਼ਿਸ਼ ਕੀਤੀ ਸਤਿਗੁਰਾਂ ਨੇ
ਇੱਕ ਨਹੀਂ ਹਜ਼ਾਰਾਂ ਸਾਖੀਆਂ ਸਤਿਗੁਰੂ ਜੀ ਸਿਮਰਨੀਆਂ ਸਤਿਗੁਰੂ ਗ੍ਰੰਥ ਸਿਮਰਨੀਆਂ ਔਰ ਗਰੀਬ ਗੁਰਬੇ ਨੂੰ ਸਵੇਰੇ ਵੀ ਮੈਂ ਬੇਨਤੀ ਕੀਤੀ ਕੋਈ ਗਰੀਬ ਆਇਆ ਸਤਿਗੁਰੂ ਜਗਜੀਤ ਸਿੰਘ ਜੀ ਦੀ ਸ਼ਰਨ 'ਚ ਉਹਦੀ ਝੋਲੀ ਭਰ ਕੇ ਘੱਲੀ ਹੈ ਕੋਈ ਸੌ ਗੁਨਾਹ ਕਰਕੇ ਆਇਆ ਉਹ ਮਾਫ਼ ਕੀਤੇ ਨੇ ਬਿਮਾਰੀਆਂ ਦੂਰ ਕੀਤੀਆਂ ਨੇ ਨਾਥ ਜੀ ਭੈਣੀ ਸਾਹਿਬ ਹੁੰਦੇ ਸਨ ਉਹਨਾਂ ਦੀ ਬੇਟੀ ਸੀ ਉਹਨੂੰ ਕੈਂਸਰ ਹੋ ਗਿਆ ਕੈਂਸਰ ਹੋ ਕੇ ਉਹਨਾਂ ਦੀ ਰੀੜ੍ਹ ਦੀ ਹੱਡੀ ਬੈਕਬੋਨ ਖਤਮ ਪਿਸ ਗਈ ਸੱਚੇ ਪਾਤਸ਼ਾਹ ਭੈਣੀ ਸਾਹਿਬ ਲੈ ਆਏ ਉਹ ਬੀਬੀ ਨੂੰ ਟੀ ਐਮ ਸੀ 'ਚ ਉਹਨਾਂ ਦਾ ਇਲਾਜ ਕਰਾਉਣਾ ਸ਼ੁਰੂ ਕੀਤਾ ਉੱਥੋਂ ਲਿਆ ਕੇ ਭੈਣੀ ਸਾਹਿਬ ਰੱਖਿਆ ਸੱਚਪਾ ਮੈਨੂੰ ਹੁਕਮ ਕੀਤਾ ਇਹਦੀ ਸੇਵਾ ਕਰ ਉਹਨੂੰ ਲੈ ਕੇ ਜਾਣਾ ਉੱਥੇ ਸੱਚਪਾ ਪੁੱਛਣਾ ਬੀਬੀ ਦਾ ਕੀ ਹਾਲ ਹੈ ਮੈਂ ਕਹਿਣਾ ਸੱਚ ਪਾਤਸ਼ਾਹ ਉਹਨੇ ਨਹੀਂ ਬਚਣਾ ਉਹਦੀ ਰੀੜ੍ਹ ਦੀ ਹੱਡੀ ਜਿਹੜੀ ਉਹ ਪਿਸ ਗਈ ਹੈ ਡਾਕਟਰ ਨੇ ਮੈਨੂੰ ਦੱਸ ਦਿੱਤਾ ਸੱਚਪਾ ਕੋ ਵਚਨ ਕਰਨਾ ਨਹੀਂ ਮੈਂ ਉਹਨੂੰ ਬਚਾਉਣਾ ਹੈ ਸੱਚੀ ਮੇਰੀ ਅਕਲ ਅੱਡੀ ਥੋੜੀ ਮੈਂ ਜਦੋਂ ਬੋਲਾਂ ਸੱਚਪਾ ਇਹਨੇ ਕਿੱਥੇ ਬਚਣਾ ਗੇ ਇੱਥੋਂ ਬੈਠਾ ਹੀ ਨਹੀਂ ਜਾਂਦਾ ਇੱਕ ਤਾਂ ਰੀੜ੍ਹ ਦੀ ਹੱਡੀ ਖਰਾਬ ਹੋ ਗਈ ਹੈ ਖਤਮ ਹੋ ਗਈ ਪਿਸ ਚੁੱਕੀ ਹੈ ਸੱਚਪਾ ਵਚਨ ਕਰਨਾ ਨਹੀਂ ਨਹੀਂ ਮੈਂ ਇਲਾਜ ਕਰਕੇ ਇਹਨੂੰ ਬਚਾਉਣਾ ਹੈ ਸੱਚਪਾ ਆਸਟ੍ਰੇਲੀਆ ਸਨ ਉਹ ਜਰਮਨ ਸਨ ਸੱਚਪਾ ਜੀ ਸੱਚਪਾ ਫੋਨ ਕਰਕੇ ਪੁੱਛਿਆ ਵੀ ਬੀਬੀ ਦਾ ਕੀ ਹਾਲ ਹੈ ਮੈਂ ਕਿਹਾ ਸੱਚਪਾ ਉਹਨੇ ਇੱਕ ਦੋ ਦਿਨਾਂ 'ਚ ਮਰ ਜਾਣਾ ਉਹਦੇ ਬੜੀ ਦਰਦ ਹੈ ਬਹੁਤ ਤਕਲੀਫ ਹੈ ਸੱਚਪਾ ਹੁਕਮ ਕੀਤਾ ਮੈਂ ਨਾ ਤੇ ਇੱਥੋਂ ਇੱਕ ਖੰਡ ਘੱਲਣ ਲੱਗਾ ਵਾਂ ਤੇ ਉਹ ਜਿੱਥੇ ਜਿੱਥੇ ਉਹਦੇ ਦਰਦ ਹੈ ਨਾ ਤੇ ਉਹ ਲਿਫਾਫੇ 'ਚ ਪਤਲੇ ਜਿਹੇ 'ਚ ਪਾ ਕੇ ਤੇ ਉਹ ਦਰਦ ਵਾਲੀ ਜਗ੍ਹਾ 'ਤੇ ਰੱਖ ਉਹਦੀ ਉਹ ਖੰਡ ਘੱਲੀ ਸਾਊਰਾ ਨੇ ਉਹ ਮੈਂ ਉਹਦੇ ਲੱਕ 'ਤੇ ਜਿੱਥੇ ਜਿੱਥੇ ਦਰਦ ਹੁੰਦੀ ਸੀ ਬੜੀ ਤਕਲੀਫ ਉਹ ਲਾਉਣੀ ਉਹਦੀ ਦਰਦ ਘੱਟ ਗਈ ਉਹਦੇ ਘਰ ਦੇ ਮੁੜ ਕੇ ਉਹਨੂੰ ਲੈ ਗਏ ਵੀ ਇਹ ਤਾਂ ਐਵੇਂ ਇੱਥੇ ਧੱਕੇ ਖਾਣ ਡਈ ਆ ਵੀ ਇਹਦੀ ਹਾਲਤ ਹੈ ਇਹਨੇ ਬਚਣਾ ਤਾਂ ਹੈ ਨੀਗਾ ਕਿਸੇ ਨੂੰ ਵੀ ਨਹੀਂ ਸੀ ਉਮੀਦ ਵੀ ਇਹ ਬਚੇਗੀ ਸੱਚਪਾ ਹਰਪਾਲ ਨੂੰ ਤੇ ਇੱਕ ਹੋਰ ਨੂੰ ਭੇਜਿਆ ਉਹਨਾਂ ਦੇ ਘਰ ਵੀ ਉਹਨੂੰ ਲੈ ਕੇ ਆਓ ਉਹਨਾਂ ਮਨਾ ਕਰਤਾ ਕਰਦਿਆਂ ਨੇ ਸੱਚਪਾ ਹੁਕਮ ਕੀਤਾ ਗੱਡੀ ਲੈ ਕੇ ਜਾਓ ਉਹਨੂੰ ਲੈ ਕੇ ਆਓ ਫਿਰ ਸੱਚਪਾ ਸ਼ਹੀਦ ਨੇ ਉਹਦਾ ਇਲਾਜ ਕਰਵਾਇਆ ਸੱਚਪਾ ਪੁੱਛਣਾ ਹਾਂ ਦੱਸ ਇਹਨੂੰ ਕੀ ਦੇਣਾ ਮੈਂ ਕਿਹਾ ਸੱਚਪਾ ਇੱਕ ਜਗ੍ਹਾ ਤੋਂ ਪੜਿਆ ਹੈ ਕਿਸੇ ਦੱਸਿਆ ਪਪੀਤਾ ਛਕਾਓ ਟੋਕਰਾ ਪਪੀਤੇ ਦਾ ਆ ਗਿਆ ਫਟਾਫਟ ਇਹ ਜੀ ਆ ਗਿਆ ਉਹ ਉੱਥੇ ਫਲਾਣੀ ਜਗ੍ਹਾ ਰੱਖਿਆ ਇਹਨੂੰ ਜੋ ਚਾਹੀਦਾ ਉਹ ਛਕਾਇਆ ਕਰ ਮੈਂ ਕਿਹਾ ਸੱਚਪਾ ਸ਼ਾਹ ਨਾਰੀਅਲ ਪਾਣੀ ਦਾ ਮੈਨੂੰ ਕਿਸੇ ਦੱਸਿਆ ਵੀ ਉਹ ਚੰਗਾ ਹੈ ਬੰਗਲੌਰ ਫੋਨ ਕੀਤਾ ਨਾਰੀਅਲ ਭੇਜੋ ਪਾਣੀ ਕਰੇ ਨਾਰੀਅਲ ਆ ਗਏ ਦੂਸਰੇ ਦਿਨ ਉਹਨੂੰ ਛਕਾਓ ਆਏ ਉਹ ਛਕਾਈ ਇੱਕ ਦਿਨ ਕੀ ਹੋਇਆ ਕਿ ਮੈਂ ਉਹਨਾਂ ਦੇ ਘਰ ਗਈ ਤੇ ਉਹ ਬੀਬੀ ਬੈਠੀ ਮੰਜੇ ਤੇ ਬੈਠੀ ਕਹਿੰਦੀ ਹੈ ਧੀਏ ਅੱਜ ਰਾਤ ਕੀ ਹੋਇਆ ਸਤਿਗੁਰੂ ਜਗਜੀਤ ਸਿੰਘ ਜੀ ਕਿਰਪਾ ਕੀਤੀ ਹੈ ਆਏ ਨੇ ਮੈਂ ਮੱਥਾ ਟੇਕਿਆ ਤੇ ਉਹਨਾਂ ਨੇ ਫੜ ਕੇ ਮੇਰੇ ਸਾਰੇ ਦੁੱਖ ਦੂਰ ਕਰ ਦਿੱਤੇ ਤੇ ਕਹਿੰਦੇ ਤੂੰ ਹੁਣ ਠੀਕ ਹੈ ਤੇ ਮੈਂ ਲੰਮੀ ਪਈ ਉੱਠੀ ਹਾਂ ਤੇ ਮੈਂ ਆਪੇ ਇਸ਼ਨਾਨ ਕਰ ਲਿਆ ਜਿਹੜੀ ਹਿੱਲ ਵੀ ਨਹੀਂ ਸੀ ਸਕਦੀ ਕਰਵਟ ਨਹੀਂ ਸੀ ਪਾਸਾ ਨਹੀਂ ਸੀ ਲੈ ਸਕਦੀ ਮੈਂ ਦੌੜੀ ਆਈ ਸੱਚਪਾ ਸ਼ਹੀ ਕੋਲ ਫਿਰ ਬੰਦੇ ਦੀ ਅਕਲ ਇੰਨੀ ਹੈ ਸਾਨੂੰ ਸੱਚੀ ਮੁੱਚੀ ਸਤਿਗੁਰੂ ਜਗਜੀਤ ਸਿੰਘ ਨੂੰ ਸਮਝ ਹੀ ਨਹੀਂ ਸਕੀ ਮੈਂ ਕੋਠੀ ਦੌੜ ਕੇ ਆ ਕੇ ਅਰਜ ਕੀਤੀ ਸੱਚਪਾ ਸ਼ਹੀ ਉਹ ਬੀਬੀ ਬਚ ਗਈ ਹੈ ਉਹ ਤਾਂ ਬੈਠੀ ਹੈ ਸੱਚਪਾ ਧੰਨ ਸਤਿਗੁਰੂ ਜਗਜੀਤ ਸਿੰਘ ਬਚਨ ਕਰਦੇ ਅੱਛਾ ਤੂੰ ਵੇਖ ਕੇ ਆਈ ਹੈ ਮੈਂ ਕਿਹਾ ਹਾਂਜੀ ਸੱਚਪਾ ਵੇਖ ਕੇ ਆਈ ਉਹ ਬੈਠੀ ਹੈ ਸੱਚਪਾ ਸ਼ਹੀ ਗਏ ਉਸੇ ਵੇਲੇ ਕਲੱਪ ਕਰਦੇ ਬਹਿ ਜਾ ਮਗਰ ਰਹਿ ਗਈ ਮੈਂ ਸਾਨੂੰ ਜਿਹੜੇ ਗਲੀਆਂ 'ਚ ਗਲੀਆਂ ਦੇ ਕੱਖਾਂ ਵਾਂਗੂ ਰੁੱਲ ਮਾਰਿਆ ਨੂੰ ਸਤਿਗੁਰੂ ਜਗਜੀਤ ਸਿੰਘ ਆਪਣੀ ਗੱਡੀ 'ਚ ਬਾਏ ਮੈਨੂੰ ਕੀ ਚਾਹੀਦਾ ਲੈ ਕੇ ਗਏ ਪਾਤਸ਼ਾਹੀ ਜਾ ਕੇ ਉੱਠਣ ਲੱਗੀ ਸੱਚਪਾ ਬਚਨ ਕਰਦੇ ਬੀਬੀ ਬੈਠੀ ਰਹਿ ਉਹਨੇ ਫਿਰ ਅਰਜ ਕੀਤੀ ਅੰਮ੍ਰਿਤ ਵੇਲੇ ਅੱਜ ਸਵੇਰੇ ਤੁਸੀਂ ਮੈਨੂੰ ਬਚਾਤਾ ਹੈ ਉਹ ਕਿੰਨੇ ਸਾਲ ਬਾਅਦ 'ਚ ਠੀਕ ਰਹੀ ਮੈਂ ਉਹਨੂੰ ਫਿਰ ਲੈ ਕੇ ਗਈ ਉੱਥੇ ਲੁਧਿਆਣੇ ਡੀ ਐਮ ਸੀ ਮੈਂ ਕਿਹਾ ਇਹਦਾ ਚੈੱਕਅਪ ਕਰਵਾਇਆ ਉਹਦਾ ਵੇਖਿਆ ਉਹ ਡਾਕਟਰ ਕਹਿੰਦਾ ਜੀ ਆਪਕੇ ਗੁਰੂ ਜੀ ਹੈ ਹਿੰਦੀ ਬੋਲਦਾ ਸੀ ਉਹ ਕਹਿੰਦਾ ਕੋਈ ਆਪਕੇ ਗੁਰੂ ਜੀ ਹੈ ਉਹਨਾਂ ਨੇ ਜੋ ਕੀਆ ਜਾਂ ਐਸਾ ਕੁਛ ਨਹੀਂ ਹੋ ਸਕਦਾ ਕੋਈ ਮਰੀਜ਼ ਐਸਾ ਹੈ ਹੀ ਨਹੀਂ ਜੋ ਠੀਕ ਹੋ ਜਾਏ ਔਰ ਇਸ ਬਿਮਾਰੀ ਵਾਲਾ
ਕੈਂਸਰ ਵਾਲਾ ਔਰ ਲਾਸਟ ਸਟੇਜ ਵਾਲਾ, ਉਹ ਕਿੰਨੇ ਸਾਲ ਬਾਅਦ ਚ ਜਿੰਦਾ ਰਹੀ, ਬੱਸਾਂ ਤੇ ਆਉਂਦੀ ਜਾਂਦੀ ਸੀ। ਠੀਕ, ਸਾਰਾ ਕਿਰਪਾ ਕੀਤੀ ਪਿੰਡ ਝੋਲੜ ਦਾ। ਉੱਥੇ ਸੰਗਤ ਰਾਤ ਰੁਕੀ, ਉਹਨੇ ਲੰਗਰ ਛਕਾਇਆ, ਉਹਨੇ ਕਣਕ ਬੀਜਣੀ ਸੀ ਤੇ ਜਿਹੜੀ ਕਣਕ ਸੀ ਉਹਨਾਂ ਨੇ ਪੀਸ ਕੇ ਫਿਰ ਉਹਦਾ ਪ੍ਰਸ਼ਾਦਾ ਸਾਹ ਸੰਗਤ ਨੂੰ ਛਕਾਇਆ। ਕਣਕ ਹੈ ਨਹੀਂ ਸੀ ਉਹਨਾਂ ਦੇ ਘਰ, ਹੋਰ ਓਨੀ ਹੋਈ ਸੀ, ਗਰੀਬੀ ਸੀ ਉਦੋਂ, ਅੱਜ ਵਾਲ ਅੱਜ ਵਰਗੀਆਂ ਬਾਦਸ਼ਾਹੀਆਂ ਨਹੀਂ ਸਨ। ਭੈਣੀ ਸਾਹਿਬ ਆ ਗਏ, ਉਹ ਇੱਕ ਸਿੱਖ ਨੂੰ ਪਤਾ ਲੱਗ ਗਿਆ ਵੀ ਇਹਨਾਂ ਦੀ ਤੇ ਬੀਜ ਪਾਉਣਾ ਸੀ ਇਹਨਾਂ ਨੇ ਸਵੇਰੇ ਤੇ, ਇਹ ਕਣਕ ਇਹਨਾਂ ਦੀ ਮੁੱਕ ਗਈ ਹੈ। ਭੈਣੀ ਸਾਹਿਬ ਆਏ, ਸਾਗੁਰਾਂ ਦੇ ਦਰਸ਼ਨ ਕੀਤੇ, ਰੁਕੇ ਇੱਕ ਦਿਨ, ਸਚਪਾ ਸਾਗੁਰੂ ਹਰੀ ਸਿੰਘ ਜੀ ਬਚਨ ਕੀਤਾ, ਰਾਤ ਕਿੱਥੇ ਰੁਕੇ ਸੋ ਸਹੀਜੇ ਜੇ ਜੀ, ਅਸੀਂ ਸ਼ੀਆਂ ਸਿੰਘ ਕੋਲ ਰੁਕੇ ਸਾਂ ਝੋਲੜ ਕੇ। ਅੱਛਾ, ਸੇਵਾ ਕੀਤੀ? ਹਾਂਜੀ ਕੀਤੀ। ਇੱਕ ਸਿੱਖ ਨੇ ਅਰਜ਼ ਕੀਤੀ, ਗਰੀਬ ਨਿਵਾਸ ਜੀ, ਸ਼ੀਆ ਸਿੰਘ ਦੇ ਘਰ ਬੀ ਵਾਸਤੇ ਕਣਕ ਸੀ, ਉਹ ਸੰਗਤ ਨੂੰ ਛਕਾ ਦਿੱਤੀ ਆ। ਸਚਪਾ ਬਚਨ ਕੀਤਾ, ਚੰਗਾ ਭਾਈ ਜਾਂਦੇ ਐਵੇਂ ਕਰਿਓ, ਉਹਨੂੰ ਕਹਿਓ ਉਸ ਤਰ੍ਹਾਂ ਹੀ ਜਿਵੇਂ ਕੇਰਾ ਕੇਰੀ ਦਾ ਇਸ ਤਰ੍ਹਾਂ ਕੇਰ ਕੇ ਤੇ ਸੁਹਾਗਾ ਮਾਰ ਦੇ, ਆਪੇ ਉੱਗ ਗਏਗੀ। ਉਹਨੇ ਉਸੇ ਤਰ੍ਹਾਂ ਹੀ ਕੀਤਾ, ਲੋਕਾਂ ਨੇ ਮਜ਼ਾਕ ਉਡਾਇਆ। ਫਿਰ ਉਹ ਸ਼ੀਆਂ ਸਿੰਘ ਦੀ ਬਹੁਤ ਕਣਕ, ਸਾਰੇ ਪਿੰਡ ਤੋਂ ਵੱਧ ਕਣਕ ਸ਼ੀਆਂ ਸਿੰਘ ਦੇ ਖੇਤਾਂ 'ਚ ਹੋਈ। ਇਹ ਸਤਿਗੁਰੂ ਹਰੀ ਸਿੰਘ ਜੀ ਦੇ ਟਾਈਮ ਦੀ ਗੱਲ ਹੈ। ਫਿਰ ਸਤਿਗੁਰੂ ਪ੍ਰਤਾਪ ਸਿੰਘ ਜੀ ਦਾ ਵਕਤ ਆ ਗਿਆ। ਸਤਿਗੁਰੂ ਪ੍ਰਤਾਪ ਸਿੰਘ ਜੀ ਸਿਆੜ ਗਏ, ਸਿਆੜ ਗਏ ਉਦੋਂ ਘੋੜੇ ਘੋੜਿਆਂ 'ਤੇ ਜਾਂਦੇ ਸਨ ਸੱਚ ਪਾਤਸ਼ਾਹ। ਉੱਥੇ ਇੱਕ ਸੰਤ ਸਨ, ਉਹਨਾਂ ਦਾ ਨਾਂ ਸੀ ਪ੍ਰਤਾਪ ਸਿੰਘ ਸਿਆੜ ਦੇ, ਉਹਨਾਂ ਦੇ ਘਰ ਡੇਰਾ ਸੀ। ਉਹਨਾਂ ਨੇ ਛੋਲੇ ਸਨ, ਉਹ ਛੋਲੇ ਉਹਨਾਂ ਨੇ ਬੀਜਣੇ ਸਨ ਤੇ ਉਹ ਸਾਰੇ ਛੋਲੇ ਉਹਨਾਂ ਦੇ ਲੱਗ ਗਏ ਦਿੱਤੇ ਗਏ। ਸਤਪਾ ਸਾਹਿਬ ਪ੍ਰਤਾਪ ਸਿੰਘ ਜੀ ਆ ਗਏ, ਭੈਣੀ ਸਾਹਿਬ ਕਿਸੇ ਨੇ ਆ ਕੇ ਅਰਜ਼ ਕੀਤੀ ਜੀ, ਉਹ ਜਥੇਦਾਰ ਸਚਪਾ ਉਹਨੂੰ ਪ੍ਰਤਾਪ ਸਿੰਘ ਨਹੀਂ ਸੀ ਬਚਨ ਕਰਦੇ ਹੁੰਦੇ, ਨਾਂ ਲੈਂਦੇ ਹੁਣ, ਸਚਪਾ ਹੁਕਮ ਕਰਦੇ ਹੁੰਦੇ ਸਨ ਜਥੇਦਾਰਾ। ਉਹਨਾਂ ਦੇ ਪੁੱਤਰ ਹੁਣ ਭੈਣੀ ਸਾਹਿਬ ਨੇ, ਉਹਨਾਂ ਦਾ ਪੁੱਤਰ ਅੱਗੋਂ ਹਰਪਾਲ ਸਿੰਘ ਸੰਤ ਨਗਰ ਸਕੂਲ 'ਚ ਮਾਸਟਰ, ਉਹਨਾਂ ਦੇ ਪਿਤਾ ਜੀ ਦਾ ਨਾਂ ਹੈ ਭੈਣੀ ਸਾਹਿਬ ਨੇ ਇਸ ਟਾਈਮ, ਜਿਨ੍ਹਾਂ ਨੇ ਬੰਗਲੌਰ ਵਾਸਤੇ ਮਾਇਆ ਭੇਟ ਕੀਤੀ ਸੀ, ਮਾਂ ਸਿੰਘ। ਉਹਨਾਂ ਨੇ ਬਚਨ ਸੁਣਾਇਆ, ਕਹਿੰਦੇ ਸਾਡੇ ਘਰ ਇਹ ਹਾਲਤ ਸੀ ਤੇ ਇੱਕ ਸਿੱਖ ਆਇਆ, ਉਹਨੇ ਆ ਕੇ ਇੱਥੇ ਅਰਜ਼ ਕਰਤੀ ਵੀ ਸਚਪਾ ਉਹਨਾਂ ਦੇ ਘਰ 'ਤੇ ਜਿੰਨੇ ਛੋਲੇ ਸਨ ਉਹ ਸਾਰੇ ਉਹਨਾਂ ਨੇ ਨਾ ਇਸ ਤਰ੍ਹਾਂ ਲੱਗ ਗਏ ਨੇ, ਦੌਰਾ ਰਿਹਾ ਕਈ ਦਿਨ ਤੇ ਹੈ ਨਹੀਂ ਉਹਨਾਂ ਦੇ ਘਰ। ਸਚਪਾ ਹੁਕਮ ਕੀਤਾ, ਇੱਥੇ ਨਾ ਵੱਡਾ ਕਾਕਾ ਹੈ ਉਹਨੂੰ ਮਿਲ ਲਓ। ਸਤਿਗੁਰੂ ਜਗਜੀਤ ਸਿੰਘ ਜੀ ਕੋਲ ਆਏ, ਸਚਪਾ ਹੁਕਮ ਕੀਤਾ, ਇਹਨਾਂ ਨੇ ਬੇਅੰਤ ਜੀ, ਉਦੋਂ ਬੇਅੰਤ ਜੀ ਪਾਤਸ਼ਾਹੀ ਕਹਿੰਦੇ ਸੀ, ਇਹਨਾਂ ਨੇ ਬਚਨ ਕੀਤਾ ਤੁਸੀਂ ਨਾ ਕਿਸੇ ਅੱਗੇ ਨਾਂ ਨਾ ਲਿਆ ਜੇ ਤੇ ਉਹ ਚੁੱਪ ਕਰਕੇ ਫਿਰ ਬੀਜ ਲਓ ਤੁਸੀਂ ਉਹ ਪੈਣ ਗਿਆ ਤੇ ਉਸ ਤਰ੍ਹਾਂ ਹੀ ਜਿਵੇਂ ਸਤਿਗੁਰੂ ਹਰੀ ਸਿੰਘ ਜੀ ਹੁਕਮ ਕੀਤਾ ਸੀ ਉਸ ਤਰ੍ਹਾਂ ਹੀ ਸਤਿਗੁਰੂ ਜਗਜੀਤ ਸਿੰਘ ਜੀ ਹੁਕਮ ਕੀਤਾ, ਉਹਨਾਂ ਨੇ ਉਵੇਂ ਕੀਤਾ ਤੇ ਉਹਨਾਂ ਦੇ ਛੋਲੇ ਬੜੇ ਹੋਏ। ਨਾਲ ਫਿਰ ਸਚਪਾ ਬਚਨ ਕੀਤਾ ਵੀ ਕਿਸੇ ਨੂੰ ਦੱਸਿਓ ਨਾ, ਸਤਿਗੁਰੂ ਜਗਜੀਤ ਸਿੰਘ ਜੀ ਨੇ ਨਾਲ ਇਹ ਬਚਨ ਕਰਤਾ ਕਿਸੇ ਨੂੰ ਦੱਸਿਓ ਨਾ। ਸਤਿਗੁਰੂ ਪ੍ਰਤਾਪ ਸਿੰਘ ਜੀ ਦੇਹ ਦਾ ਉਲਾ ਕਰਨ ਤੋਂ ਬਾਅਦ ਉਹਨਾਂ ਦੇ ਪਿਤਾ ਚੜ੍ਹਾਈ ਕੀਤੇ, ਫਿਰ ਉਹ ਮਾਂ ਸਿੰਘ ਨੇ ਆਪਣੇ ਪਿਤਾ ਦੇ ਮਰਨ ਤੋਂ ਬਾਅਦ ਇਹ ਬਚਨ ਸੁਣਾਇਆ ਕਿ ਸਾਡੇ ਇਸ ਤਰ੍ਹਾਂ ਸਤਿਗੁਰਾਂ ਨੇ ਕਿਰਪਾ ਕੀਤੀ, ਸਤਿਗੁਰੂ ਜਗਜੀਤ ਸਿੰਘ ਜੀ ਨੇ ਇਹਨਾਂ ਨੇ ਬਚਨ ਕੀਤਾ।
ਤੇ ਸਾਡੀ ਫਸਲ ਹੋ ਗਈ, ਬਹੁਤ ਵਧੀਆ ਫਸਲ ਹੋਈ। ਸੱਚ ਪਾਤਸ਼ਾਹ ਇੱਕ ਨਹੀਂ ਹਜ਼ਾਰਾਂ ਸਿੱਖ ਨੇ ਇਹੋ ਜਿਹੇ ਜਿਨ੍ਹਾਂ ਦੀਆਂ ਐਵੇਂ ਦੀਆਂ ਦੁੱਖ ਦੂਰ ਕੀਤੇ ਸਾਹੂਰਾਂ ਨੇ, ਬਿਮਾਰੀਆਂ ਦੂਰ ਕੀਤੀਆਂ, ਗਰੀਬੀਆਂ ਦੂਰ ਕੀਤੀਆਂ। ਬਖਸ਼ਿਸ਼ਾਂ ਕੀਤੀਆਂ ਸਦ ਕੇ ਗਰੀਬਾਂ ਦੇ ਮਜ਼ਹਬੀ ਸਿੰਘਾਂ ਦੇ ਬੱਚਿਆਂ ਨੂੰ ਕੋਲ ਬਾ ਕੇ ਰਾਗ ਸਿਖਾ ਕੇ ਅੱਜ ਉਹ ਮਜ਼ਹਬੀਆਂ ਸਿੰਘਾਂ ਦੇ ਬੱਚੇ ਜਿਹੜੇ ਨੇ ਉਹ ਵੇਖੋ ਕਿੰਨੀਆਂ ਕਿੰਨੀਆਂ ਤਨਖਾਹਾਂ ਵਧੀਆ ਲੈਣ ਡਏ ਨੇ। ਉਹ ਕਿਹਦੀ ਕਿਰਪਾ ਹੈ? ਉਹ ਸਤਿਗੁਰੂ ਜਗਜੀਤ ਸਿੰਘ ਜੀ ਦੀ ਕਿਰਪਾ ਹੈ। ਹਰ ਇੱਕ ਗਰੀਬ ਦੀ ਗਰੀਬੀ ਦੂਰ ਕਰਨ ਵਾਲਾ ਸਤਿਗੁਰੂ ਜਗਜੀਤ ਸਿੰਘ, ਸਤਿਗੁਰੂ ਰਾਮ ਸਿੰਘ ਦਾ ਸਰੂਪ। ਮੈਂ ਬੜੀਆਂ ਸਾਰੀਆਂ ਯਾਦ ਕਰਦੀ ਹਾਂ ਅਤੇ ਮੇਰਾ ਕੁਛ 2 ਕੁ ਸਾਲ ਹੋਏ ਨੇ, ਐਕਸੀਡੈਂਟ ਹੋਇਆ ਸੀ, 20 ਕੁ ਮਿੰਟ ਲਈ ਮੈਂ ਖਤਮ ਹੋ ਗਈ ਸਾਂ। ਦਰਗਾਹ 'ਚ ਮੈਂ ਗਈ ਹਾਂ, ਉੱਥੇ ਬੀਬੀ ਪ੍ਰੀਤਮ ਕੌਰ ਵੱਡੀ ਗੁਰੂ ਕੇ ਲੰਗਰ ਸਚਪਾ ਦਾ ਲੰਗਰ ਕਰਦੀ ਹੁੰਦੀ ਸੀ ਮਾਤਾ, ਥੋੜ੍ਹਾ ਜਿਹਾ ਗੁੱਸੇ ਵਾਲੀ ਬੀਬੀ ਵੱਡੀ ਸੀ। ਉਹ ਬੀਬੀ ਬੈਠੀ ਹੈ, ਉਹ ਵੇਖ ਕੇ ਤਾਂ ਮੈਨੂੰ ਕਹਿੰਦੀ ਹੈ ਗੁੱਸੇ 'ਚ ਹੀ ਬੋਲੀ, ਚੱਲ ਇੱਥੋਂ ਚੱਲ ਤੈਨੂੰ ਛੱਡ ਕੇ ਆਵਾਂ, ਇੱਥੇ ਨਹੀਂ ਤੂੰ ਨਹੀਂ ਇੱਥੇ ਅਜੇ ਰਹਿਣਾ। ਬੋਲ ਕੇ ਨਹੀਂ, ਉਹ ਇੱਕ ਦਰਗਾਹ ਦੇ ਵਿੱਚ ਇਸ ਤਰ੍ਹਾਂ ਜਿਵੇਂ ਇਸ਼ਾਰਾ ਹੈ, ਉਹਦਾ ਇਸ਼ਾਰਾ ਮੇਰੀ ਮੈਨੂੰ ਸਮਝ ਆਉਂਦੀ ਹੈ ਉਹ ਕੀ ਬੋਲਦੀ ਹੈ, ਜੇ ਮੈਂ ਕੋਈ ਜਵਾਬ ਦਿਆਂ ਤਾਂ ਉਹ ਵੀ ਸਮਝ ਆਉਂਦੀ ਹੈ। ਉਹ ਇੱਕ ਗੱਡੀ ਹੈ ਜਿਵੇਂ ਛੋਟੀ ਜਿਹੀ ਕਲੱਬ ਸਪੋਰਟਸ ਕਾਰ ਹੁੰਦੀ, ਉਵੇਂ ਦੀ ਛੋਟੀ ਜਿਹੀ ਕਾਰ ਹੈ, ਸੈਂਟਰ 'ਚ ਇੱਕ ਉਹਦੇ ਟਾਇਰ ਲੱਗਾ ਹੈ, ਕਹਿੰਦੀ ਉਹ 'ਚ ਬਹਿ ਤੈਨੂੰ ਮੈਂ ਛੱਡ ਕੇ ਆਵਾਂ। ਉੰਨੀ ਦੇਰ ਨੂੰ ਮੇਰੇ ਪਿਤਾ ਜੀ ਆ ਗਏ ਨੇ ਅਤੇ ਉਹਨਾਂ ਇੱਕੋ ਹੀ ਆਖਿਆ ਹੈ ਸੁੱਚ ਸੋਚ ਦਾ ਧਿਆਨ ਜਾ, ਸੁੱਚ ਸੋਚ ਦਾ ਧਿਆਨ ਰੱਖੋ। ਸਾਹ ਸੰਗਤ ਜੀ ਦਰਗਾਹ ਦੇ ਵਿੱਚ ਜੋ ਮੈਂ ਵੇਖ ਕੇ ਆਈ ਹਾਂ, ਇੰਨੀ ਮਾਰ ਪੈਂਦੀ ਹੈ ਮੈਨੂੰ, ਇੱਕੋ ਹੀ ਯਾਦ ਇੱਕੋ ਹੀ ਗੱਲ, ਮੈਂ ਜਦੋਂ ਮੈਨੂੰ ਸੁਰਤ ਜਰਾ ਜਿਹੀ ਆਏ ਆ ਬੋਲਿਆ ਜਾਏ ਨਾ, ਅੱਖਾਂ ਨਾ ਬੋਲੀਆਂ ਨਾ ਜਾਣ, ਨਾ ਮੇਰੇ ਤੋਂ ਬੋਲਿਆ ਜਾਏ, ਪਰ ਮੇਰੇ ਮਨ 'ਚ ਇਹ ਆਏ ਵੀ ਮੈਂ ਬੱਚਿਆਂ ਨੂੰ ਆਖਾਂ ਵੀ ਭਜਨ ਕਰੋ ਜਿਹੜਾ ਮੇਰੇ ਕੰਨਾਂ 'ਚ ਪਏ, ਸਤਿਗੁਰੂ ਰਾਮ ਸਿੰਘ ਦਾ, ਸਤਿਗੁਰੂ ਜਗਜੀਤ ਸਿੰਘ ਦਾ ਨਾਂ ਲਓ ਜਿਹੜਾ ਮੇਰੇ ਕੰਨਾਂ 'ਚ ਪਏ। ਸਚਪਾ ਕਿਰਪਾ ਇਹੋ ਜਿਹੀ ਕੀਤੀ ਉਹਨਾਂ ਦੀ, ਉਹ ਗੱਡੀ ਉਹਦਾ ਨਹੀਂ ਫਿਰ ਸਮਝ ਲੱਗੀ ਵੀ ਉਹ ਕਿੱਧਰ ਗਏ ਨੇ। ਹੋਰ ਵੀ ਕਈਆਂ ਦੇ ਦਰਸ਼ਨ ਹੋਏ, ਮਾਸਟਰ ਨਿਹਾਲ ਸਿੰਘ ਜੀ ਦੇ ਦਰਸ਼ਨ ਹੋਏ, ਉਹ ਨਾਲ ਵੀ ਆਏ ਨੇ। ਸਤਿਗੁਰੂ ਜਗਜੀਤ ਸਿੰਘ ਜੀ ਫਿਰ 3.5 ਘੰਟੇ ਸਤਿਗੁਰੂ ਜਗਜੀਤ ਸਿੰਘ ਜੀ ਦਾ ਦਰਸ਼ਨ ਹੋਇਆ, ਇੰਨਾ ਸੁੰਦਰ ਸਰੂਪ ਵੀ ਉਹ ਝੱਲਿਆ ਨਹੀਂ ਜਾਣ ਡਿਆ ਅਤੇ ਚਿਹਰੇ ਦੇ ਨਾਲ ਪਵਿੱਤਰ ਕਰ ਕਮਲ ਸਤਿਗੁਰੂ ਜਗਜੀਤ ਸਿੰਘ ਜੀ ਦਾ ਹੈ। 3.5 ਘੰਟੇ ਉਹ ਦਰਸ਼ਨ ਹੋਇਆ ਅਤੇ ਸਚਪਾ ਹੱਸਦੇ ਅਪੋਲੋ ਲਿਆਏ ਨੇ। ਅਪੋਲੋ ਆ ਕੇ ਸਚਪਾ ਨੇ ਉੱਤੇ ਅੰਡੀ ਦੀ ਚਾਦਰ ਲਈ ਹੈ, ਉੱਤੇ ਪਾਣੀ ਦੀਆਂ ਬੂੰਦਾਂ ਪਈਆਂ ਨੇ। ਉਹ ਮੈਨੂੰ ਉੰਨੀ ਸੂਰਤ ਦਿੱਸੀ ਹੈ ਵੀ ਆਹ ਕੁਛ ਹੋਇਆ ਹੈ। ਸਚਪਾ ਅਪੋਲੋ ਲਿਆ ਕੇ ਹੁਕਮ ਕੀਤਾ, ਕਾਕਾ ਇਹ ਪੰਮੀ ਦਾ ਇਲਾਜ ਕਰਾਓ। ਇੰਨਾ ਵਚਨ ਕਰਕੇ ਤੇ ਸੱਚ ਪਾਤਸ਼ਾਹ ਜੀ ਬਾਹਰ ਤੁਰੇ ਨੇ ਤੇ ਰਿਸ਼ਪਾਲ ਨਾਲ ਹੈ, ਤੇ ਰਿਸ਼ਪਾਲ ਸਿੰਘ ਜਦੋਂ ਨਾਲ ਤੁਰਨ ਲੱਗਾ ਸੱਚਪਾ ਹੁਕਮ ਕੀਤਾ, ਨਹੀਂ ਕਾਕਾ ਰਿਸ਼ਪਾਲ ਤੂੰ ਇੱਥੇ। ਜਦੋਂ ਐਵੇਂ ਵਚਨ ਕੀਤਾ ਤੇ ਇਹਦੇ 2 ਬੁੱਤ ਬਣ ਗਏ ਨੇ, ਇੱਕ ਸਤਿਗੁਰੂ ਜਗਜੀਤ ਸਿੰਘ ਜੀ ਨਾਲ ਬਾਹਰ ਚਲਾ ਗਿਆ, ਇੱਕ ਅਪੋਲੋ 'ਚ ਰਹਿ ਗਏ। ਡਾਕਟਰਾਂ ਨੇ ਉੱਥੇ 72 ਘੰਟੇ ਦਾ ਟਾਈਮ ਦਿੱਤਾ, ਪਰ ਉਹ ਸਤਿਗੁਰਾਂ ਨੇ ਇਹੋ ਜਿਹੀ ਕਿਰਪਾ ਕੀਤੀ, 36 ਘੰਟਿਆਂ ਬਾਅਦ ਹੀ ਫਿਰ ਚੈੱਕਅਪ ਕੀਤਾ ਅਤੇ ਉਹਨਾਂ ਨੇ ਕਿਹਾ ਵੀ ਇੰਨੀ ਇੰਪਰੂਵਮੈਂਟ ਹੋਈ ਹੈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਪਿੱਛੇ ਕੌਣ ਹੈ ਕਰਨ ਵਾਲਾ। 10-12 ਦਿਨਾਂ ਬਾਅਦ ਘਰ ਆਈ, ਸਾਰਿਆਂ ਦੀਆਂ ਸੁਣਾ ਅਤੇ ਮੈਂ ਦੱਸਿਆ, ਮੈਂ ਕਿਹਾ ਵੀ ਇਸ ਤਰ੍ਹਾਂ ਮੈਨੂੰ ਦਰਸ਼ਨ ਹੋਏ ਨੇ ਸਤਿਗੁਰਾਂ ਦੇ, ਸਤਿਗੁਰੂ ਜਗਜੀਤ ਸਿੰਘ ਜੀ ਦੇ, ਅਤੇ ਬੜੇ ਖੁਸ਼ ਨੇ ਅਤੇ ਮੈਨੂੰ ਅਪੋਲੋ 'ਚ ਛੱਡ ਕੇ ਗਏ ਨੇ। ਅਤੇ ਫਿਰ ਮੈਂ ਕਿਹਾ ਵੀ ਜਿਹੜੀਆਂ ਪਾਣੀ ਦੀਆਂ ਬੂੰਦਾਂ ਨੇ ਸਤਿਗੁਰਾਂ ਦੀ ਚਾਦਰ, ਇਹ ਮੇਰੇ ਤੋਂ ਦੱਸਿਆ ਹੀ ਨਾ ਜਾਏ ਜ਼ਿਆਦਾ। ਅਤੇ ਹੋਇਆ ਕਿ ਉਹਨਾਂ ਬਾਅਦ 'ਚ ਜਦੋਂ ਇਹ ਗੱਲਾਂ ਕਰਨ ਮੈਂ ਸੁਣੀਆਂ ਵੀ ਰਿਸ਼ਪਾਲ ਸਿੰਘ ਇਹ ਵੀ ਗਏ ਸਨ ਉੱਥੇ, ਮੁਕੇਰੀਆਂ ਦੇ ਕੋਲ ਮੇਰਾ ਐਕਸੀਡੈਂਟ ਹੋਇਆ ਸੀ, ਇਹ ਗੱਡੀ ਲੈ ਕੇ ਗਏ ਉੱਥੇ, ਅਤੇ ਵਾਪਸ ਆਉਂਦਿਆਂ ਬਾਰਿਸ਼ ਬੜੀ ਹੋ ਰਹੀ ਸੀ ਅਤੇ ਉਹਨਾਂ ਨੇ ਬੱਚੇ ਸਾਰੇ ਐਂਬੂਲੈਂਸ 'ਚ ਮੈਨੂੰ ਪਾਇਆ ਸੀ, ਉਹ 'ਚ ਵੜ ਗਏ ਅਤੇ ਇਹ ਇਕੱਲੇ ਸਨ ਅਤੇ ਇਹਨਾਂ ਨੇ ਕਿਤੇ ਸ਼ੀਸ਼ਾ ਖੋਲ੍ਹਿਆ ਸੀ ਥੋੜ੍ਹਾ ਜਿਹਾ ਅਗਲਾ, ਬਾਰਿਸ਼ ਬੜੀ ਹੁੰਦੀ ਪਈ ਸੀ, ਸਾਈਡ ਵਾਲਾ ਸ਼ੀਸ਼ਾ ਖੋਲ੍ਹਿਆ ਸੀ। ਉਹ ਬਾਅਦ 'ਚ ਮੈਨੂੰ ਸੁਰਤ ਆਈ ਵੀ ਜਿਹੜੇ ਪਾਤਸ਼ਾਹ ਜੀ ਦੀ ਚਾਦਰ ਦੇ ਉੱਤੇ ਪਾਣੀ ਦੀਆਂ ਬੂੰਦਾਂ ਸਨ, ਉਹ ਬੂੰਦਾਂ ਉਹ ਮੀਂਹ ਦੀਆਂ ਪਈਆਂ ਸਨ ਅਤੇ ਸਚਪਾ ਦੇ ਨਾਲ ਆਏ ਸਨ। ਉਹ ਸਾਡੇ ਵਰਗੇ ਨਿਕੰਮੇ ਜਿਹੜੇ ਨੇ, ਕੋਈ ਕੁਛ ਵੀ ਨਹੀਂ ਕਰਨ ਵਾਲੇ,
ਉਹਨਾਂ ਤੇ ਸਤਿਗੁਰ ਇੰਨੀ ਕਿਰਪਾ ਕਰਦਾ, ਇੰਨਾ ਧਿਆਨ ਰੱਖਦਾ ਹੈ ਤੇ ਉਹ ਮੈਨੂੰ ਬੜੀ ਬਖਸ਼ਿਸ਼ ਕੀਤੀ ਸਚਪਾ ਨੇ ਜਿਵੇਂ ਦੀ ਹਾਲਾਤ ਚੋਂ ਕੱਢਿਆ ਹੈ। ਪਰ ਬਹੁਤ ਕੁਛ ਮੈਨੂੰ ਭੁੱਲ ਜਾਂਦਾ ਹੈ, ਹੁਣ ਵੀ ਭੁੱਲ ਜਾਂਦਾ, ਨਾ ਹੀ ਸਿੱਖਾਂ ਦੇ ਭੁੱਲ ਜਾਂਦੇ ਨੇ। ਤੇ ਇੱਥੇ ਗੱਲ ਤੇ ਫਿਰ ਉਹ ਹੀ ਆ ਗਈ ਵੀ ਇਹ ਸਾਹ ਸੰਗਤ ਤੇ ਇੰਨੇ ਵਧੀਆ ਵਧੀਆ ਸਾਖੀਆਂ ਸੁਣਾਉਣ ਵਾਲੇ, ਉਹਨਾਂ ਦੇ ਵਿੱਚ ਮੈਂ ਵੀ ਇੱਕ ਨਿਕੰਮੀ ਜਿਹੀ ਹਾਜ਼ਰ ਹੋਈ ਹਾਂ ਤੇ ਸਾਹ ਸੰਗਤ ਪ੍ਰਵਾਨ ਕਰਿਓ ਮੈਨੂੰ। ਫਿਰ ਇੱਕ ਦਰਸ਼ਨ ਇੱਕ ਬਚਨ ਹੋਰ ਹੋਇਆ, ਉਹ ਮੈਂ ਹੁਣ ਸੰਗਤ 'ਚ ਇਹ ਬੇਨਤੀ ਕਰਦੀ ਹਾਂ। ਸਤਿਗੁਰੂ ਜਗਜੀਤ ਸਿੰਘ ਜੀ ਬਚਨ ਕੀਤਾ ਤੇ ਇਸ ਤਰ੍ਹਾਂ ਦੇ ਤਰੀਕੇ ਨਾਲ ਬਚਨ ਕੀਤਾ, ਬੈਂਕੋਕ ਜਾ ਤੇ ਉੱਥੇ ਜਾ ਕੇ ਤੇ ਉਸਤਤ ਕਰਕੇ ਆ ਮੇਰੀ। ਸਤਿਗੁਰਾਂ ਨੇ ਬਚਨ ਕੀਤਾ ਹੈ। ਫਿਰ ਸਚਪਾ ਇੱਕ ਬਚਨ ਕੀਤਾ, ਉੱਥੋਂ ਦੇ ਉਹਨਾਂ ਨੂੰ ਜਾ ਕੇ ਕਹਿ ਉਹ ਮੁੰਡੇ ਨੂੰ ਮਿਲਣ। ਮੈਨੂੰ ਨਹੀਂ ਪਤਾ ਸੀ ਕਿਹੜੇ ਮੁੰਡੇ ਨੂੰ ਮਿਲਣ, ਕੀ ਹੈ ਮੈਨੂੰ ਕੋਈ ਪਤਾ ਨਹੀਂ, ਇੱਥੇ ਕੋਈ ਰਾਜਾ ਹੈ ਜਾਂ ਕੀ ਹੁੰਦਾ ਹੈ ਕੀ। ਉਹ ਜਦੋਂ ਹੁਣ ਉਹ ਰਾਜਾ ਮੇਰੇ ਸਿੱਖਾਂ ਨੂੰ ਨੁਕਸਾਨ ਨਾ ਹੋਏ, ਮੇਰੇ ਸਿੱਖਾਂ ਦੇ ਬਚਨ ਇੱਕ ਸਚਪਾ ਇਹੋ ਜਿਹੇ ਢੰਗ ਦਾ ਕੀਤਾ, ਮੈਨੂੰ ਉਹ ਬਚਨ ਨਹੀਂ ਯਾਦ, ਵੀ ਮੇਰੇ ਸਿੱਖਾਂ ਦਾ ਭਲਾ ਹੋਏ ਤੇ ਇਹਨਾਂ ਨੂੰ ਕੋਈ ਮੰਦਾ ਚੰਗਾ ਨਾ ਆਕੇ। ਤੇ ਸਚਪਾ ਬਚਨ ਕੀਤਾ, ਕਮੇਟੀ ਵਾਲਿਆਂ ਨੂੰ ਕਹੋ ਬਈ ਉਹ ਬੀਬੀਆਂ ਕੋਲੋਂ ਚੌਪਈ ਦੇ 2.25 ਲੱਖ ਪਾਠ ਕਰਾਉਣ। ਇਹ ਅੱਜ ਦੀ ਗੱਲ ਨਹੀਂ, ਇਹ 2 ਸਾਲ ਹੋਣ ਲੱਗੇ ਨੇ ਜਦੋਂ ਦਾ ਜਦੋਂ ਦੇ ਬਚਨ। ਸਚਪਾ ਹੋਰ ਵੀ ਕਈ ਬਚਨ ਕੀਤੇ ਤੇ ਮੈਂ ਫਿਰ ਸਚਪਾ ਹੁਕਮ ਕੀਤਾ ਹੋਰ ਕਿਸੇ ਨੂੰ ਨਹੀਂ ਦੱਸਣਾ, ਉਹਨਾਂ ਨੂੰ ਜਾ ਕੇ ਦੱਸ ਤੇ। ਥਾਈਲੈਂਡ ਮੈਂ ਤੇ ਉੱਥੇ ਬੱਸ ਤੇ 2 ਕਦਮ ਨਹੀਂ ਸਾਂ ਜਾ ਸਕਦੀ ਤੇ ਥਾਈਲੈਂਡ ਮੈਂ ਕਿੱਥੇ ਆਉਣਾ ਸੀ। ਸਾਗਰਾਂ ਬਿਧ ਇਹੋ ਜਿਹੀ ਬਣਾਈ, ਮੈਂ ਆਸਟ੍ਰੇਲੀਆ ਜਾਣਾ ਪਿਆ ਮੈਨੂੰ। ਉੱਥੋਂ ਵਾਪਸ ਆਉਣ ਲੱਗਿਆ ਵੀ ਬੇਟੇ ਨੇ ਕਾਲ ਪਾਈ ਵੀ ਜਾਣਾ ਹੈ ਤੇ ਉਹ ਕਹਿੰਦਾ ਮੈਂ ਸਟੇ ਬੈਂਕੋਕ ਕਰਨਾ। ਤੇ ਉਹ ਵਕਤ ਉਸ ਜਦੋਂ ਇਹ ਸਤਿਗੁਰੂ ਰਾਮ ਸਿੰਘ ਸਤਿਗੁਰੂ ਜਗਜੀਤ ਸਿੰਘ ਜੀ ਦਾ ਦਿਨ ਹੈ, ਇਹ ਪਵਿੱਤਰ ਦਿਹਾੜਾ ਹੈ। ਇਹ ਸਤਿਗੁਰੂ ਰਾਮ ਸਿੰਘ ਜੀ ਦਾ ਪਵਿੱਤਰ ਦਿਹਾੜਾ ਹੈ ਤੇ ਸਤਿਗੁਰੂ ਜਗਜੀਤ ਸਿੰਘ ਜੀ ਦਾ ਵੀ, ਉਹ ਹੀ ਸਤਿਗੁਰੂ ਰਾਮ ਸਿੰਘ ਸਤਿਗੁਰੂ ਜਗਜੀਤ ਸਿੰਘ। ਤੇ ਇਹ ਮੈਂ ਬੇਨਤੀ ਹੈ ਸਾਹ ਸੰਗਤ ਨੂੰ ਇਹ ਕੀਤੀ ਹੈ ਵੀ ਮੈਂ ਉਹ ਅਰਜ ਸਾਰਿਆਂ ਨੂੰ ਵਰਤੀ, ਪ੍ਰਵਾਨ ਕਰਿਓ ਤੇ ਬਾਕੀ ਖਿਮਾ ਕਰਿਓ, ਬਖਸ਼ਿਸ਼ ਸਚਪਾ ਕਰਨ ਸਾਰੇ ਗੱਜ ਕੇ ਆਖੋ ਧੰਨ ਸਤਿਗੁਰੂ ਰਾਮ ਸਿੰਘ।